श्री नानक अंगद गुरु अमरदास पद बंद रामदास अर्जन गुरु श्री हर गोविंद हरि राय हर कृष्ण गुर तेग बहादुर चंद दसवें गोविंद सिंह गुरु नमो चरण अरविंद जिसमें अमृत ज्ञान है माणिक भगत वैराग श्री गुरु ग्रंथ साहिब उदत बंदों करे राग श्री गुरु शब्द कमाए जिना जीते पंच विकार तिन संतन को वंदना सिर चरणन पर तहार एक अंकारा सतगुरु तेहि प्रसाद सच होए वाहे गुरु जी की फतेह विघ्न विनाशन सोए वाहे गुरु जी की फतेह विघ्न विनाशन सोए वाहिगुरु जी सवैया करत सेव निस दिन श्री गुरु की अमेव तज कह सब रीत दिन प्रति अधिक अधिक ही सेवाए करत चौंप यत उपजत चीत वाहे गुरु जी का खालसा वाहे गुरु जी की फतेह परम सन्मान योग चवर शतर तखत दे मालक पतत पावन भगत वत्सल कृपा निदान जुग जुग अकाल धन धन सतगुरु श्री गुरु ग्रंथ साहिब महाराज दे परम पवित्र सत संगत हजूरी दे अंदर जुड़मिल बैठे हाजरियां भर रहे गुरु प्यारी खालसा सत संगत जी साहिब गुरु तेग बहादुर साहिब महाराज जी ने बख्शिश की है जो सतगुरां दे पवित्र भजन बंदगी तप स्थान गुरुद्वारा श्री भोरा साहिब पातशाही नवीं दे दर्शन दीदार करन दा हाजरियां भरन दा आपां नूं सेवावां करन दा सुभाग समा प्राप्त हो रहा है। चल रही लड़ीवार श्री गुरु प्रताप सूरज ग्रंथ की कथा जिस दे दूसरे पातशाह साहिब सतगुरु श्री गुरु अंगद देव महाराज दे पावन जीवन दे प्रसंग आपां सरवण कर रहे हाँ। श्री गुरु अमरदास साहिब गुरु अंगद देव पातशाह जी दी शरण दे विच आए हन सतगुरु साहिब जी दी सेवा करदे हुए आ सतगुरु गुरु अमरदास महाराज साहिब जी ऐसे मगन हो गए कि आप भावना रखी है गुरु अंगद देव पातशाह दे अगे बेनती की मन ही मन दो वरा तो सतगुरु अंगद देव पातशाह ने पूरी की है शीत प्रसाद भी छकन वास्ते मिलिया है। फिर कुछ दिन जदों बतीते दे सिखा नूं कह के सेवा मंग ली भी आ जल धोण की सेवा मैनू बख्श दिओ मन दे विचार दे भी पुराने समय ते बड़े कठिन साधन करने पैंदे सन जल धारे करने तप आदि करने पर एक कलयुग दे संगत की सेवा करनी ही सब तो उत्तम है। ये भावना रख के गुरु अमरदास साहिब महाराज जी 71 वरिया दे तकरीबन उम्र है श्री गोंदवाल साहिब तो जल्दी गागर भर के लै के आते ने लंगर दे वास्ते जल ढोंदे हन गुरु अंगद देव महाराज का इशनान कराते ने बालन की सेवा करते हैं अपना आप समर्पण दे सेवा दे भजन बंदगी सिमरन दे विच महाराज जी ने कर दिता। गुरसिख वेख के खुश होंदे ने कई मूर्ख जे हन जिहड़े टीचर मखौल भी करते हैं
ਵੀ ਵੇਖੋ ਵੀ ਬੁੱਢੇ ਬਾਰੇ ਘਰ ਬਾਰ ਛੱਡ ਕੇ ਤੇ ਇੱਥੇ ਆ ਕੇ ਬੈਠਾ, ਰੋਟੀ ਟੁੱਕ ਖਾਣ ਦਾ ਮਾਰਾ ਕਿੰਨਾ ਕੁਝ ਕਰਦਾ ਹੈ। ਸੰਬੰਧੀ ਜਾਂ ਕੋਈ ਨਗਰ ਦੇ ਵਿੱਚੋਂ ਜੇ ਕੋਈ ਆਉਂਦਾ, ਉਹ ਵੀ ਕਹਿੰਦੇ ਆਪਣੇ ਰਿਸ਼ਤੇਦਾਰ ਪਰਿਵਾਰ ਨੂੰ ਨਹੀਂ ਮਿਲਣਾ, ਤਾਂ ਸਤਿਗੁਰੂ ਅਮਰਦਾਸ ਸਾਹਿਬ ਕਹਿੰਦੇ ਮੇਰਾ ਪਰਿਵਾਰ, ਮੇਰੀ ਮਾਤਾ, ਮੇਰੇ ਪਿਤਾ, ਮੇਰਾ ਸਭ ਕੁਝ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਹੀ ਹਨ। ਇਸ ਤਰ੍ਹਾਂ ਦੀ ਭਾਵਨਾ ਰੱਖ ਕੇ ਬੜੀ ਪ੍ਰੇਰਿਤ ਦੇ ਨਾਲ ਸੇਵਾ ਗੁਰੂ ਅਮਰਦਾਸ ਸਾਹਿਬ ਜੀ ਕਮਾ ਰਹੇ ਨੇ। ਐਸੀ ਸੇਵਾ ਕੀਤੀ ਕਿ ਸੇਵਾ ਦੀ ਹੱਦ ਜੇ ਕਿਸੇ ਨੂੰ ਕਹਿਣਾ ਹੋਵੇ ਤਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ। ਆਓ ਗਰੀਬ ਨਵਾਜ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਵਿੱਚੋਂ ਕਥਾ ਸੁਣ ਕੇ ਇੱਕ ਤਾਂ ਇਤਿਹਾਸ ਦੀ ਸਾਖੀ ਦਾ ਆਨੰਦ ਰਸ, ਦੂਜਾ ਸਾਨੂੰ ਸੇਧ ਮਿਲਦੀ ਹੈ ਵੀ ਕੈਸੀ ਘਾਲਣਾ ਮਹਾਰਾਜ ਨੇ ਗੁਰੂ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਘਾਲੀ ਹੈ। ਸੁਰਤੇ ਬਿਰਤੇ ਇਕਾਗਰ ਕਰੀਏ, ਗੁਰੂ ਅੰਗਦ ਦੇਵ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦਾ ਧਰੋ ਧਿਆਨ, ਰਸਨਾ ਕਰੋ, ਪਵਿੱਤਰ ਰੱਖੋ। ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ ਕਰਤ ਸੇਵ ਇਸ ਦਿਨ ਸ੍ਰੀ ਗੁਰ ਕੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਸੇਵਾ ਦੇ ਵਿੱਚ ਐਸੀ ਭਾਵਨਾ ਦੇ ਨਾਲ ਲੱਗੇ ਹਨ, ਰਾਤ ਹੋਵੇ ਦਿਨ ਹੋਵੇ ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੀ ਸੇਵਾ ਕਰਦੇ ਹਨ। ਸੇਵਾ ਕਰਦਿਆਂ ਹੋਇਆ ਅੰਦਰ ਹੰਕਾਰ ਕੋਈ ਨਹੀਂ ਹੈ, ਨਿਮਰਤਾ ਹੈ। ਹੰਕਾਰ ਤਿਆਗ ਕੇ ਬਿਲਕੁਲ ਨਿਮਰ ਹੋ ਕੇ ਬੜੀ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਜਿਉਂ ਜਿਉਂ ਦਿਨ ਵੱਧਦੇ ਹਨ ਤਾਂ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਅਧਿਕ ਤੋਂ ਅਧਿਕ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਹੀ ਸੇਵਾ ਕਰਦੇ ਨੇ। ਤੇ ਸੇਵਾ ਕਰਦੇ ਆ ਫਿਰ ਕੋਈ ਇਹ ਨਹੀਂ ਵੀ ਬੱਧੋ ਰੀਤੀ ਦਾ ਕੰਮ ਹੈ, ਬੜਾ ਚੌਂਪ ਚੌਂਪ ਕੀ ਚਾਉ ਹੈ, ਅੰਦਰ ਬੜਾ ਚਾਅ ਉਤਸ਼ਾਹ ਹੈ। ਚਾਅ ਉਤਸ਼ਾਹ ਦੇ ਨਾਲ ਤੇ ਬਹੁਤ ਹੀ ਚਿੱਤ ਦੇ ਵਿੱਚ ਪ੍ਰੀਤੀ ਉਪਜਦੀ ਹੈ, ਸੇਵਾ ਕਰਦੇ ਹਾਂ ਬੜਾ ਚਾਅ ਚੜ੍ਹਦਾ ਹੈ ਵੀ ਮੈਂ ਆਪਣੇ ਗੁਰੂ ਸਾਹਿਬ ਜੀ ਦੀ ਸੇਵਾ ਕਰ ਰਿਹਾ। ਤੇ ਸੇਵਾ ਕਰਦੇ ਹਾਂ ਗੁਰੂ ਅਮਰਦਾਸ ਸਾਹਿਬ ਜੀ ਦਾ ਨਿਯਮ ਕੈਸਾ ਹੈ ਵੀ ਸੇਵਾ ਕਰਦੇ ਨੇ ਤੇ ਸੇਵਾ ਕਰਦੇ ਆ ਕਿਸੇ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੁਣਦੇ, ਤੇ ਨਾ ਹੀ ਕਹਿੰਦੇ ਵੀ ਕਿਸੇ ਨਾਲ ਮੁਖੋਂ ਆਪ ਕੋਈ ਗੱਲਬਾਤ ਕਰਦੇ ਹਨ। ਇਹ ਵੀ ਇੱਕ ਸੇਵਾ ਦੀ ਯੁਕਤੀ ਹੈ। ਕਈ ਪਹਿਲੀ ਦੇ ਗੱਲ ਵੀ ਸੇਵਾ ਕਰਨੀ ਬੜੀ ਔਖੀ ਹੈ। ਕਈ ਗੁਰਸਿੱਖ ਸੇਵਾ ਲਈ ਸਮਾਂ ਕੱਢ ਲੈਂਦੇ ਨੇ ਪਰ ਸੇਵਾ ਕਰਦੇ ਆ ਵੀ ਕੁਝ ਨਾ ਕੁਝ ਰੌਲਾ ਪਾਈ ਜਾਣਾ, ਕੁਝ ਬੋਲੀ ਜਾਣਾ ਤੇ ਜਾਂ ਕੁਝ ਸੁਣੀ ਜਾਣਾ, ਇਹ ਉਹਨਾਂ ਦੇ ਕਾਬੂ ਨਹੀਂ ਰਹਿੰਦਾ। ਬੋਲਣੋਂ ਨਹੀਂ ਹਟਦੇ, ਸੁਣਨੋਂ ਨਹੀਂ ਹਟਦੇ, ਇਕਾਗਰ ਚਿੱਤ ਨਹੀਂ ਹੁੰਦੇ ਸੇਵਾ ਕਰਦਿਆਂ। ਪਰ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਹਨ, ਨਾ ਤਾਂ ਸੇਵਾ ਕਰਦੇ ਆ ਕੁਝ ਬੋਲਦੇ ਨੇ ਤੇ ਨਾ ਹੀ ਮਹਾਰਾਜ ਸਾਹਿਬ ਜੀ ਕਿਸੇ ਦੀ ਆਵਾਜ਼ ਨੂੰ ਸੁਣਦੇ ਨੇ, ਸੇਵਾ ਕਰੀ ਜਾਂਦੇ ਹਨ। ਜੇ ਕੁਝ ਸਮਝਣਾ ਦੱਸਣਾ ਹੋਵੇ ਪਹਿਲੀ ਗੱਲ ਆਪਣੀ ਜ਼ਿੰਮੇਵਾਰੀ ਨਾਲ ਹਰ ਇੱਕ ਸੇਵਾ ਕਰਦੇ ਹੈ, ਜੇ ਕੋਈ ਇਸ਼ਾਰਾ ਕਰੇ ਤੇ ਉਸੇ ਵਚਨ ਨੂੰ ਵੀ ਮੰਨ ਲੈਂਦੇ ਹੈ ਪਰ ਉੱਚੀ ਉੱਚੀ ਆਵਾਜ਼ਾਂ ਨਹੀਂ ਮਾਰਦੇ, ਕੋਈ ਇੱਧਰ ਆ ਜਾ ਉੱਧਰ ਚਲੇ ਜਾ, ਸੇਵਾ ਕਰਦਿਆਂ ਰੌਲਾ ਨਹੀਂ ਪੈਣ ਦਿੰਦੀ ਪਾਤਸ਼ਾਹ। ਮਨ ਦੇ ਵਿੱਚ ਕੋਈ ਪੁੱਠੀ ਸਿੱਧੀ ਵਿਚਾਰ ਵੀ ਨਹੀਂ ਕਰਦੇ। ਕਈ ਵਾਰ ਹੁੰਦਾ ਹੈ ਵੀ ਅਸੀਂ ਸੇਵਾ ਕਰਦੇ ਹੋਈਏ ਤੇ ਭਾਵੇਂ ਸ਼ਾਂਤੀ ਹੋ ਕੇ ਕਰ ਰਹੇ ਹੋਈਏ ਪਰ ਮਨ ਵਿੱਚ ਪੁੱਠਾ ਸਿੱਧਾ ਵਿਚਾਰ ਆ ਜਾਂਦਾ ਹੈ। ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਮਨ ਦੇ ਵਿੱਚ ਕੋਈ ਉਲਟਾ ਖਿਆਲ ਵੀ ਨਹੀਂ ਉੱਠਦਾ ਸੇਵਾ ਕਰਦੇ ਆ। ਤਨ ਮਨ ਅਰਪਿਓ ਚਰਨ ਗੁਰੂ ਕੇ, ਆਪਣਾ ਤਨ ਆਪਣਾ ਮਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੀ ਸਮਰਪਿਤ ਕਰ ਦਿੱਤਾ ਹੈ। ਇਸੇ ਖਿਆਲ ਮੈਂ ਪਰਮ ਅਤੀਤ, ਤੇ ਇਸੇ ਖਿਆਲ ਦੇ ਵਿੱਚ ਵੀ ਮਹਾਰਾਜ ਸਾਹਿਬ ਦੀ ਸੇਵਾ ਹੀ ਕਮਾਉਣੀ ਹੈ, ਬਾਣੀ ਪੜ੍ਹਨੀ ਹੈ,
परम अतीत अतीतां वाली अवस्था बिल्कुल उपराम हो गए ने संसार वाले पास्यों जो एक साल सेवा करदे लंघे आ ते गुरु अंगद देव महाराज ने सरूपा बख्शिया ते उस इस्ती बन लिया हुण फिर सेवा करदे आ दूसरा साल पूरा हो गया। श्री गुरु अंगद देव महाराज साहब जी ने दूजा रुमाल बख्श दिता दूसरा सरूपा वो डेढ़ गज का दिता है। बख्शिश जाने स्वामी करके भावे के गुरु अंगद देव पातशाह बचन नहीं करदे परख करन दे रहे सरूपा दिता दे गुरु महाराज के हथा की बख्शिश जानी भी ये कपड़ा नहीं आए तो गुरु अंगद देव महाराज साहब जी ने मेरे से बख्शिश की है एदा महाराज साहब ने प्रेम पटोला दिता है मेरी इज्जत पत ढकण दे वास्ते। चाटी महाराज साहब को बख्शिश लैके अपने सिर दे उते सजा लिया वह भी महाराज ने परना बन लिया। दृढ़ कर दाम जे उतरहि नाहिन ते नाल कहिंदे रस्सी बन लैंदे है भी जिहदे नाल बन्ने हुए दस्तारे सिर तों किते सेवा करदे आ लथ ना जाण थल होए संभाल लेंदे क्योंकि कदी बालण दी पंड चुकनी कदी पानी दी गागर चुकनी ते ढिला हो जांदा है महाराज दा दस्तारा गुरु अमरदास साहिब दा ते फिर कस लेंदे आ नाल रस्सी बन लेंदे हन। जो गुरु अंगद देव पातशाह ने बख्शिश दे दित्ती उन्हूं ला के कदी धरती दे नहीं रखिया बहुत प्यार दे नाल संभाल के रखदे हन। सेवा करदे आ कई रा जल दे नाल दस्तार भिज भी जांदी है हवा लवा लैंदे पर थले नहीं रखदे फिर सजा लैंदे क्योंकि गागर उत्तों ते भर के जल्दी लियांदे आ ते कोई छल वजदी आ ते पाणी किसां दे विच महाराज दे दस्तारे ते पैंदा फिर भी गुरु अमरदास साहिब महाराज सरूपे नूं संभाल के रखदे हन। देखो कैसी अवस्था हो गई है भी उम्र घटदी जा रही है पाप शरीर बिरध हुंदा जा रहा है पर ज्यो ज्यो शरीर बिरध हो रहा बल भी घट रहा है उम्र भी घट रही है पर जो अंदर प्रेम है चित दे विच गुरु दी सेवा भावना दा वो वधदा ही जा रहा है। त्यों त्यों सेवा करहे कृपाल ज्यो ज्यो उम्र घटदी है ते ते गुरु अंगद देव महाराज कृपालू सतगुरां दे गुरु अमरदास साहिब जी सेवा भावना दे नाल करदे हन। नर उपहास जे ठाने मूर्ख मूर्ख लोग भी आउंदे आ जिथे गुरु घर विच बहुत ही भली संगत हुंदी आ उथे मूर्ख भी होंगे है कुछ उंगलियां दे गिण जोगे ते ओह महाराज नूं सेवा करदे आ जां कुछ नगर दे लोग भी मखौल करदे आ टिचरां करदे हन। पर किसे दी निंदा किसे दे हासे ठठे मखौल नूं अपने मन दे विच मनदे नहीं गुरु अमरदास साहिब जी किसे दा क्या होया दिल दे लंदे नहीं गुप्ती रहिंदे चुप ही रहिंदे हन। क्योंकि हर रोज भाव भगती दे प्रेमा भगती दे जागदे सुचेत रहिंदे हन। जिहड़े जगत दे जंजाल से उन्हां वल्लों सौंगे ने घूक नहीं सुते नींद सुते हन। ਜਿਹੜੇ ਸੰਸਾਰ ਦੇ ਜੰਜਾਲ ਨੇ ਕਿਸੇ ਕੋ ਨਿੰਦਾ ਸੁਣ ਕੇ ਦੁਖੀ ਹੋਣਾ ਵਡਿਆਈ ਸੁਣ ਕੇ ਖੁਸ਼ ਹੋਣਾ ਸੁੱਖ ਮੰਨਣਾ ਜਾਂ ਦੁਨੀਆ ਦੇ ਧੰਦੇ ਮਾਇਆ ਇਕੱਠੀ ਕਰਨ ਦੀ ਭਾਵਨਾ ਆਪਣੀਆਂ ਵਡਿਆਈਆਂ ਦੇ ਇੱਛਾ ਇਸ ਪਾਸਿਓ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੌਂਗੇ ਨੇ ਅਤੇ ਪਰਮੇਸ਼ਰ ਦੀ ਭਗਤੀ ਵੱਲ ਹਰ ਵੇਲੇ ਜਾਗਦੇ ਰਹਿੰਦੇ ਹਨ। ਬਸਤਰ ਫਟਤ ਤਨ ਦੁਰਬਲ ਹੋਇਓ ਆ ਸਰੀਰ ਦੇ ਬਸਤਰ ਵੀ ਕਹਿੰਦੇ ਫਟੇ ਮਸਤਾਨੇ ਹੀ ਹਨ ਕੋਈ ਬਹੁਤੇ ਵਧੀਆ ਕੱਪੜੇ ਨਹੀਂ ਪਹਿਨਦੇ ਬਸਤਰ ਵੀ ਮਸਤਾਨੇ ਹਨ ਤੇ ਤਨ ਸਰੀਰ ਵੀ ਗੁਰੂ ਅਮਰਦਾਸ ਸਾਹਿਬ ਜੀ ਦਾ ਦੁਰਬਲ ਹੋ ਗਿਆ ਹੈ ਲਿਸਾ ਹੋ ਗਿਆ ਹੈ ਬਲ ਤੋਂ ਘਟਦਾ ਜਾ ਰਿਹਾ ਏ। ਪਰ ਫਿਰ ਵੀ ਗੁਰੂ ਮਹਾਰਾਜ ਦਾ ਜੋ ਅੰਦਰ ਪ੍ਰੇਮ ਧਾਰਨ ਕੀਤਾ ਹੈ ਇਹਦੇ ਨਾਲ ਚਿਹਰੇ ਦਾ ਰੰਗ ਲਾਲ ਹੈ ਭਾਵ ਚਿਹਰੇ ਦੇ ਤੇਜ ਪ੍ਰਤਾਪ ਹੈ ਸਰੀਰ ਭਾਵੇਂ ਲਿਸਾ ਕਮਜ਼ੋਰ ਹੈ
पर गुरु प्रेम करके मस्तक दी लाली वधदी जा रही है। प्रति परख मैं श्री गुरु अंगद जो तीसरा साल होया ते फिर गुरु अंगद देव महाराज जी ने तीसरी बार फिर साल पिछों डेढ़ गज बस्तर महाराज ने सुरपाओ दी बख्शिश वजो दे दिता। ਸਰੂਪਾ ਦੇ ਦਿੰਦੇ ਆ ਪਰ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਲ ਕੋਈ ਬਚਨ ਨਹੀਂ ਕਰਦੇ। ਸਾਧ ਸੰਗਤ ਕਿੱਡੀ ਪਰਖ ਕੀਤੀ 12 ਸਾਲ ਬਾਅਦ ਬੋਲੇ ਜਿੱਦਣ ਆਏ ਸੀ ਉਦਣ ਖੁੱਲ੍ਹ ਕੇ ਬੋਲੇ ਜਾਂ 12ਵੇਂ ਸਾਲ ਮਹਾਰਾਜ ਸਾਹਿਬ ਜੀ ਫਿਰ ਬੋਲੇ ਹੁਣ ਅਸੀਂ ਸੇਵਾ ਕਿਤੇ ਕਰੀਏ ਅਤੇ ਉਹ ਸਾਧ ਦੇ ਜਿਹੜਾ ਕੋਈ ਪ੍ਰਬੰਧਕ ਹੋਵੇ ਜਿਹੜਾ ਕੋਈ ਉੱਥੇ ਸੇਵਾ ਦੀ ਦੇਖ ਰੇਖ ਕਰਨ ਵਾਲਾ ਹੋਵੇ ਕਿ ਉਹ ਸਾਨੂੰ ਬੁਲਾਵੇ ਨਾ ਸਾਡੇ ਨਾਲ ਜਲ ਪਾਣੀ ਦਾ ਕੋਈ ਵਜਨ ਨਾ ਕਹੇ ਵੀ ਆਓ ਜਲ ਪਾਣੀ ਛਕੋ ਜਾਂ ਕੋਈ ਵੀ ਬਲਾਸ ਨਾ ਕਰੇ ਅਤੇ ਨਿਰਾਸ਼ ਹੋ ਜਾਵਾਂਗੇ ਕਹਾਂਗੇ ਲੈ ਜਿੱਥੇ ਜਾਂਦੇ ਹਾਂ ਜਿੰਨਾ ਕੋਲ ਜੇ ਉਹਨਾਂ ਬੁਲਾਉਣਾ ਹੀ ਨਹੀਂ ਤਾਂ ਅਸੀਂ ਕੀ ਕਰਨ ਜਾਣਾ ਹੈ ਉੱਥੇ। ਪਰ ਧੰਨ ਨੇ ਗੁਰੂ ਅਮਰਦਾਸ ਸਾਹਿਬ ਪਰਖ ਦੇ ਵਿੱਚ ਖਰੇ ਉੱਤਰ ਰਹੇ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਨਹੀਂ ਬੁਲਾਉਂਦੇ ਅਤੇ ਕਦੀ ਮਨ 'ਚ ਲਿਆਂਦਾ ਹੀ ਨਹੀਂ ਵੀ ਮਹਾਰਾਜ ਮੇਰੇ 'ਤੇ ਕਿਉਂ ਨਹੀਂ ਪ੍ਰਸੰਨ ਹੁੰਦੇ ਮੈਨੂੰ ਬੁਲਾਉਂਦੇ ਕਿਉਂ ਨਹੀਂ ਹਨ। ਭਾਵੇਂ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਕੋਲ ਬੈਠੇ ਹੋਣ ਸਾਹਮਣੇ ਅਤੇ ਭਾਵੇਂ ਕਦੇ ਦੂਰ ਹੋਣ ਨਾ ਨੇੜੇ ਆਇਆ ਕਦੀ ਵਚਨ ਕੀਤਾ ਅਤੇ ਨਾ ਦੂਰੋਂ ਕਦੀ ਆਵਾਜ਼ ਮਾਰਦੇ ਸਨ। ਹਾਥ ਚਰਨ ਜੁਗ ਭਈ ਵਿਵਰਨੇ ਸੇਵਾ ਕਰਦਿਆਂ ਕਰਦਿਆਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਕਰ ਕਮਲ ਅਤੇ ਜਿਹੜੇ ਚਰਨ ਹਨ ਹੋਰ ਹੀ ਰੰਗ ਦੇ ਹੋ ਗਏ ਹੱਥਾਂ ਅਤੇ ਚਰਨਾਂ ਦੇ ਉੱਤੇ ਹੋਰ ਹੀ ਤਰ੍ਹਾਂ ਦਾ ਅਸਰ ਹੋ ਗਿਆ ਕਿਉਂਕਿ ਪਾਣੀ 'ਚ ਸੇਵਾ ਕਰਦੇ ਸਨ। ਜਲ ਲੱਗਣ ਕਰਕੇ ਵਾਰ ਵਾਰ ਸਰੀਰ 'ਤੇ ਬਹੁਤ ਆਦਿ ਪੈਰਾਂ ਦੀਆਂ ਵਿਆਈਆਂ ਫਟ ਗਈਆਂ ਅਤੇ ਹੱਥ ਵੀ ਜਿਹੜੇ ਹਨ ਉਹਨਾਂ ਦਾ ਮਾਸ ਵੀ ਪਾੜ ਗਿਆ। ਇਹਨਾਂ ਸਰੀਰ ਦੇ ਉੱਤੇ ਕਸ਼ਟ ਆ ਰਿਹਾ ਹੈ ਫਿਰ ਵੀ ਹੋਰ ਤਰ੍ਹਾਂ ਦਾ ਕੋਈ ਮਨ ਦੇ ਖਿਆਲ ਨਹੀਂ ਉੱਠਦਾ ਕੋਈ ਫੁਰਨਾ ਨਹੀਂ ਆਉਂਦਾ ਵੀ ਨਹੀਂ ਵੀ ਹੁਣ ਹੱਥ ਅਤੇ ਪੈਰ ਖਰਾਬ ਹੋ ਗਏ ਆ ਅਤੇ ਮੈਂ ਵੀ ਇਹ ਠੰਡੇ ਜਲ ਦੇ ਵਿੱਚ ਠੰਡ ਦੇ ਵਿੱਚ ਸੇਵਾ ਨਹੀਂ ਕਰਨੀ ਏਦਾਂ ਦਾ ਫੁਰਨਾ ਹੀ ਨਹੀਂ ਉੱਠਦਾ। ਇੱਕ ਸੇਵਾ ਕੇ ਤਤਪਰ ਧੀਰ ਬਸ ਧੀਰਜ ਧਾਰ ਕੇ ਅਤੇ ਸੇਵਾ ਕਰਨ ਦੇ ਲਈ ਤਤਪਰ ਰਹਿੰਦੇ ਹਰ ਵੇਲੇ ਤਿਆਰ ਪੁਰ ਤਿਆਰ ਰਹਿੰਦੇ ਹਨ। ਜਾਮ ਜਾਮ ਨੇ ਜਗ ਹੈ ਆਨੈ ਜਗ ਕੋ ਕਲਸ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਜਾਮ ਜਾਮਨੀ ਜਾਗੈ ਆਨੈ ਗੁਰੂ ਸਾਹਿਬ ਜੀ ਜਾਮ ਸਵਾ ਪੈ ਰਾਤ ਰਹਿੰਦੀ ਤੋਂ ਇਸ਼ਨਾਨ ਕਰਦੇ ਸਨ ਅਤੇ ਗੁਰੂ ਅਮਰਦਾਸ ਸਾਹਿਬ ਜੀ ਉਹ ਤੋਂ ਪਹਿਲਾਂ ਹੀ ਉੱਠ ਪੈਂਦੇ ਅੱਧੀ ਰਾਤ ਹੀ ਕਹਿ ਲਓ ਵੀ 12 ਵਜੇ ਹੀ ਉੱਠਦੇ ਹੋਣਗੇ ਅਤੇ ਫੇਰ ਹੀ ਮਸਾਂ ਜਾ ਕੇ ਅਤੇ ਗੋਇੰਦਵਾਲ ਸਾਹਿਬ ਦਰਿਆ ਬਿਆਸ ਦੇ ਵਿੱਚੋਂ ਜਲ ਲੈ ਕੇ ਆਉਂਦੇ ਹਨ ਮਹਾਰਾਜ। ਇਸ ਤਰ੍ਹਾਂ ਤੀਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਦੇ ਇਸ਼ਨਾਨ ਕਰਨ ਤੋਂ ਪਹਿਲਾਂ ਹੀ ਪਹਿਰ ਜਾਗ ਪੈਂਦੇ ਹਨ। ਜਲ ਕੋ ਕਲਸ ਕਰਾਏ ਇਸ਼ਨਾਨ ਜਲ ਦੀ ਗਾਗਰ ਭਰ ਕੇ ਲੈ ਆਉਂਦੇ ਆ ਤੇ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦਾ ਇਸ਼ਨਾਨ ਕਰਾਉਂਦੇ ਨੇ। ਪਹਿਲਾਂ ਆਪ ਇਸ਼ਨਾਨ ਕਰਦੇ ਆਪ ਕਿੱਦਾਂ ਕਰਦੇ ਆ ਵੀ ਰੁੱਤ ਕੋਈ ਵੀ ਹੋਵੇ ਜਦੋਂ ਬਿਆਸ ਦਰਿਆ ਦੇ ਵਿੱਚੋਂ ਜਲ ਭਰਨ ਜਾਂਦੇ ਆ ਉਹ ਵੇਲੇ ਉੱਥੇ ਕਿਹੜਾ ਕੋਈ ਪਾਣੀ ਦੀ ਗਾਗਰ ਚੁਕਾਉਣ ਵਾਲਾ ਹੁੰਦਾ ਤੇ ਮਹਾਰਾਜ ਸਾਹਿਬ ਜੀ ਵਸਤਰਾਂ ਦੇ ਸਮੇਤ ਹੀ ਚੁੰਬਾ ਲਾ ਲੈਂਦੇ ਹਨ ਤੇ ਸੀਸ ਤੇ ਗਾਗਰ ਟਿਕਾਈ ਹੁੰਦੀ ਹੈ ਤੇ ਗਾਗਰ ਟਿਕਾ ਕੇ ਪਾਣੀ 'ਚ ਚੁੰਬਾ ਮਾਰਦੇ ਨੇ ਉਹਨਾਂ ਚਿਰ ਪਾਣੀ ਦੇ ਵਿੱਚ ਹੀ ਚੁੰਬੀ ਮਾਰੀ ਰੱਖਦੇ ਜਿੰਨਾ ਚਿਰ ਜਲ ਦੇ ਨਾਲ ਗਾਗਰ ਭਰ ਨਾ ਜਾਵੇ। ਜਦੋਂ ਗਾਗਰ ਭਰ ਜਾਂਦੀ ਹੈ ਤੇ ਉੱਥੋਂ ਹੀ ਫਿਰ ਮਹਾਰਾਜ ਸਾਹਿਬ ਜੀ ਸਿੱਧਿਆਂ ਖੜੋ ਜਾਂਦੇ ਹਨ ਤੇ ਚੱਲਦਿਆਂ ਹੋਇਆਂ ਜਿੱਥੇ ਆਉਂਦਿਆਂ ਦਮਦਮਾ ਸਾਹਿਬ ਗੁਰਦੁਆਰਾ ਹੈ ਰਸਤੇ ਦੇ ਵਿੱਚ ਉੱਥੇ ਕਰੀਰ ਦਾ ਦਰਖਤ ਹਜੇ ਵੀ ਕਾਇਮ ਹੈ ਸਾਵਧਾਨ ਹੈ ਉਸ ਥਾਂ ਤੇ ਦਰਖਤ ਦੇ ਉੱਤੇ ਗਾਗਰ ਰੱਖ ਕੇ ਤੇ ਥੋੜ੍ਹਾ ਜਿਹਾ ਵਿਸ਼ਰਾਮ ਕਰਦੇ ਨੇ। ਕੁਝ ਕੁ ਸਮਾਂ ਖਲੋਂਦਿਆਂ ਸਾਰ ਫਿਰ ਇਹ ਧਿਆਨ ਹੁੰਦਾ ਹੈ ਵੀ ਮੇਰੇ ਪਾਤਸ਼ਾਹ ਨੇ ਇਸ਼ਨਾਨ ਕਰਨਾ ਤੇ ਉੱਥੋਂ ਚੱਲਦਿਆਂ ਹੋਇਆ ਖਡੂਰ ਸਾਹਿਬ ਮਹਾਰਾਜ ਜੀ ਪਹੁੰਚ ਜਾਂਦੇ ਹਨ। ਜਿਹੜੇ ਭਾਵਨਾ ਵਾਲੇ ਗੁਰਮੁਖਾਂ ਨੇ ਇਤਿਹਾਸ ਲਿਖਿਆ ਉਹ ਤਾਂ ਇੱਥੋਂ ਤੀਕਰ ਜ਼ਿਕਰ ਕਰਦੇ ਹਨ ਵੀ ਖਡੂਰ ਸਾਹਿਬ ਤੋਂ ਜਦੋਂ ਗੋਇੰਦਵਾਲ ਸਾਹਿਬ ਨੂੰ ਜਾਂਦੇ ਨੇ ਮਹਾਰਾਜ
ਤਾਂ ਦਮਦਮਾ ਸਾਹਿਬ ਤੀਕਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਪਿਛਲੇ ਪੈਰਾਂ 'ਤੇ ਚੱਲ ਕੇ ਜਾਂਦੇ ਹਨ ਵੀ ਮੇਰੇ ਪਾਤਸ਼ਾਹ ਵੱਲ ਪੇਟ ਨਾ ਹੋਵੇ। ਅਤੇ ਫਿਰ ਦਮਦਮਾ ਸਾਹਿਬ ਜਿੱਥੇ ਰਾਜਸਥਾਨ ਹੈ ਖਡੂਰ ਸਾਹਿਬ ਤੋਂ ਗੋਂਦਵਾਲ ਸਾਹਿਬ ਜਾਂਦੇ ਹਾਂ ਉੱਥੋਂ ਫਿਰ ਬਿਆਸ ਵੱਲ ਮੁੱਖ ਕਰਦੇ ਹਨ। ਇੱਦਾਂ ਦਾ ਨਿੱਤ ਦਾ ਨੇਮ ਹੈ ਅਤੇ ਨੇਮ ਵੀ ਅੱਧੀ ਰਾਤ ਦਾ ਹੈ ਵੀ ਇਹ ਨਹੀਂ ਵੀ ਕੋਈ ਦਿਨ ਦੇ ਸਮੇਂ ਦਾ ਹੈ। ਭਗਤ ਡੰਡੀਆਂ ਨੇ ਨਾ ਕਿ ਕੋਈ ਬਹੁਤੇ ਚੌੜੇ ਰਸਤੇ ਉਹਨਾਂ ਸਮਿਆਂ 'ਚ ਬਣੇ ਸਨ, ਪਰ ਗੁਰੂ ਅਮਰਦਾਸ ਮਹਾਰਾਜ ਭਾਵਨਾ ਦੇ ਨਾਲ ਨੇਮ ਨਿਭਾਉਂਦੇ ਨੇ ਕਿ ਪਹਿਰ ਰਾਤ ਰਹਿੰਦੀ ਤੋਂ ਆ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਸਰੀਰ ਦਾ ਇਸ਼ਨਾਨ ਕਰਾਉਂਦੇ ਹਨ। ਆਪਣੇ ਹੱਥਾਂ ਦੇ ਨਾਲ ਜਲ ਦੇ ਨਾਲ ਮਲ ਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਨੂੰ ਧੋਂਦੇ ਹਨ। ਪਹਿਲਾਂ ਸਰੀਰ ਦੇ ਉੱਤੇ ਵੀ ਹੱਥਾਂ ਦੇ ਨਾਲ ਮਲ ਮਲ ਕੇ ਇਸ਼ਨਾਨ ਕਰਾਉਂਦੇ ਨੇ, ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵਸਤਰ ਵੀ ਧੋਂਦੇ ਸੁਕਾਉਂਦੇ ਹਨ ਅਤੇ ਫਿਰ ਪਰਮੇਸ਼ਵਰ ਦਾ ਸਿਮਰਨ ਕਰਦੇ ਹਨ, ਕਿਉਂਕਿ 84 ਜਪਜੀ ਸਾਹਿਬ ਦੇ ਪਾਠ ਗੁਰੂ ਅਮਰਦਾਸ ਜੀ ਨਿੱਤ ਕਰਦੇ ਸਨ। ਇਹੀ ਕਾਰਨ ਹੈ ਵੀ ਜਦੋਂ ਬੌਲੀ ਸਾਹਿਬ ਵੀ ਬਣਾਈ ਤੀਸਰੇ ਪਾਤਸ਼ਾਹ ਨੇ ਤਾਂ 84 ਪੌੜੀਆਂ ਵਾਲੀ ਬਣਾਏ। ਗੁਰੂ ਅਮਰਦਾਸ ਮਹਾਰਾਜ ਜੀ ਦਾ ਨਿੱਤ ਦਾ ਨੇਮ ਸੀ ਗੁਰੂ ਅੰਗਦ ਦੇਵ ਮਹਾਰਾਜ ਦੀ ਸ਼ਰਨ ਆ ਕੇ ਸਾਹਿਬਾਂ ਕੋ ਗੁਰਬਾਣੀ ਦੀ ਦਾਤ ਪ੍ਰਾਪਤ ਕਰਕੇ ਤੇ ਜਪਜੀ ਸਾਹਿਬ ਦਾ ਪਾਠ 84 ਵਾਰ ਕਰਦੇ ਸੀ ਸਾਰੇ ਦਿਨ ਦੇ ਵਿੱਚ ਸੇਵਾ ਕਰਦੇ ਆ। ਤਾਂ ਕਿਸੇ ਨਾਲ ਬੋਲਦੇ ਨਹੀਂ ਸਨ ਕਿਉਂਕਿ ਅੰਦਰ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ ਹੈ, ਸਿਮਰਨ ਕਰਦੇ ਰਹਿੰਦੇ ਹਨ। ਇਹ ਮਹਾਰਾਜ ਦਾ ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਲੰਗਰ ਦੇ ਵਾਸਤੇ ਵੀ ਜਲ ਲੈ ਕੇ ਆਉਂਦੇ ਨੇ ਗਾਗਰ ਭਰ ਕੇ। ਜਿੰਨਾ ਗੁਜ਼ਾਰਾ ਚਾਹੀਦਾ ਹੈ ਲੰਗਰ ਦੇ ਵਿੱਚ ਸ਼ਗਨ ਛਕਾਉਣ ਵਾਸਤੇ ਸਬਜ਼ੀ ਭਾਜੀ ਲੰਗਰ ਪਕਾਉਣ ਦੇ ਲਈ ਉਹਨਾਂ ਹਾਜ਼ਰ ਕਰਦੇ ਹਨ। ਜਦੋਂ ਜਲ ਦੀ ਸੇਵਾ ਪੂਰੀ ਹੋ ਜਾਂਦੀ ਹੈ ਤੇ ਸੁੱਕੀਆਂ ਲੱਕੜਾਂ ਲੈ ਕੇ ਆਉਂਦੇ ਨੇ, ਜਦੋਂ ਬਾਲਣ ਲੈ ਆਉਂਦੇ ਨੇ ਤੇ ਫਿਰ ਲੋਹ ਲੰਗਰ ਦੇ ਵਿੱਚ ਅੱਗ ਵੀ ਆਪ ਹੀ ਬਾਲਦੇ ਚੰਡਾ ਬਾਲਦੇ ਹਨ। ਜਦੋਂ ਭੋਜਨ ਤਿਆਰ ਹੋ ਜਾਂਦਾ ਇਹ ਤੇ ਜਿੱਥੇ ਬਾਕੀ ਗੁਰਸਿੱਖ ਬਹਿ ਕੇ ਭੋਜਨ ਛਕਦੇ ਨੇ ਉੱਥੇ ਪੰਗਤ ਵਿੱਚ ਬਹਿ ਕੇ ਗੁਰੂ ਅਮਰਦਾਸ ਮਹਾਰਾਜ ਜੀ ਵੀ ਛਕਦੇ ਹਨ। ਰਾਤ ਸੁਧਾਰ ਹੈ ਸਤਿਗੁਰ ਕੇ ਸਭ, ਤੇ ਗੁਰੂ ਮਹਾਰਾਜ ਦੇ ਜਿਹੜੇ ਭੋਜਨ ਵਾਲੇ ਬਰਤਨ ਹਨ ਜਿਨ੍ਹਾਂ ਬਰਤਨਾਂ ਦੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਭੋਜਨ ਛਕਦੇ ਨੇ ਉਹਨਾਂ ਨੂੰ ਵੀ ਸੁਧਾਰਦੇ ਮਾਂਜਦੇ ਧੋਂਦੇ, ਇਹ ਸਾਰੀ ਸੇਵਾ ਗੁਰੂ ਅਮਰਦਾਸ ਜੀ ਕਰਦੇ ਹਨ। ਜਦੋਂ ਗਰਮੀ ਦੀ ਰੁੱਤ ਹੋਵੇ ਤੇ ਪੱਖਾ ਲੈ ਕੇ ਦੂਸਰੇ ਪਾਤਸ਼ਾਹ ਨੂੰ ਹਵਾ ਚੱਲਣ ਦੀ ਸੇਵਾ ਕਰਦੇ ਹਨ। ਪਤਾ ਹੁੰਦਾ ਹੈ ਵੀ ਜਿਹੜੇ ਸਮੇਂ ਗੁਰੂ ਅੰਗਦ ਦੇਵ ਮਹਾਰਾਜ ਤਕਰੀਬਨ ਜਲ ਛਕਦੇ ਹਨ ਤੇ ਬਿਨਾਂ ਸਤਿਗੁਰਾਂ ਦੇ ਆਵਾਜ਼ ਮਾਰਿਆਂ ਉਸ ਸਮੇਂ ਜਲ ਲੈ ਕੇ ਗੁਰੂ ਅਮਰਦਾਸ ਸਾਹਿਬ ਜੀ ਛਕਾਉਣ ਦੇ ਲਈ ਹਾਜ਼ਰ ਹੋ ਜਾਂਦੇ ਹਨ। ਰਾਤ ਨੂੰ ਜਦੋਂ ਜਿੱਥੇ ਜਿਹੜੇ ਆਸਣ ਤੇ ਸਤਿਗੁਰੂ ਅੰਗਦ ਦੇਵ ਪਾਤਸ਼ਾਹ ਸੁਖ ਕਰਦੇ ਬਰਾਜ ਦੇ ਉਹ ਸੇਜਾਂ ਨੂੰ ਵੀ ਚੰਗੀ ਤਰ੍ਹਾਂ ਝਾੜ ਕੇ ਸਵਾਰ ਬਣਾ ਕੇ ਵੱਟ ਕੱਢ ਕੇ ਐਨ ਚੰਗੀ ਤਰ੍ਹਾਂ ਬਿਸਤਰਾ ਮਹਾਰਾਜ ਜੀ ਦਾ ਆਸਣ ਤਿਆਰ ਕਰਦੇ ਹਨ। ਸੁਖ ਸੋ ਸੈਨ ਕਰੇ ਗੁਰ ਪੂਰੇ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਇੱਦਾਂ ਬਰਾਤ ਜਾਂਦੇ ਹਨ ਸੇਜਾਂ ਦੇ ਉੱਤੇ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਜੋ ਚਰਨ ਕਮਲ ਨੇ ਉਹਨਾਂ ਦੇ ਕਹਿੰਦੇ ਵੀ ਇੱਕ ਫੋੜਾ ਸੀ ਜ਼ਖਮ ਸੀ ਜਿਹੜਾ ਪੱਕਿਆ ਹੋਇਆ ਸੀ, ਉਹ ਪੱਕੇ ਹੋਏ ਫੋੜੇ ਕਿਉਂਕਿ ਅੱਗੇ ਜਾ ਕੇ ਬਚਨ ਖੁੱਲ ਜਾਵੇਗਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਨਮਸਕਾਰ ਕੀਤੀ ਸੀ ਨਾ ਗੁਰਗੱਦੀ 'ਤੇ ਬਿਠਾ ਕੇ, ਅਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਸੀ ਇਹ ਸਰੀਰ ਸਾਡਾ ਦੁੱਖ ਦੇਣ ਜੋਗਾ ਹੈ ਜਿਹਦੇ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਚੁੱਕੇ ਨੇ, ਅਤੇ ਗੁਰੂ ਸਾਹਿਬ ਜੀ ਨੇ ਉੱਥੇ ਰੋਕਤਾ ਕਹਿੰਦੇ ਨਾ ਪੁਰਖਾ ਇਹ ਤੋਂ ਅੱਗੇ ਕੋਈ ਬਚਨ ਨਾ ਕਰੀ ਕਿਉਂਕਿ ਹੁਣ ਤੁਹਾਡੀ ਰਸਨਾ ਦੇ ਉੱਤੇ ਅਸੀਂ ਵੱਸਦੇ ਹਾਂ, ਜੋ ਤੁਸੀਂ ਕਹੋਗੇ ਉਹ ਝੱਟ ਪੂਰਾ ਹੋ ਜਾਣਾ ਹੈ, ਆਪਣੇ ਬਾਰੇ ਕਿਸੇ ਬਾਰੇ ਕੋਈ ਐਸਾ ਬਚਨ ਨਹੀਂ ਕਰਨਾ। ਅਤੇ ਪਰ ਮਹਾਰਾਜ ਨੇ ਕਿਹਾ ਸੀ ਨਾ ਸਰੀਰ
ਇਹ ਦੁੱਖ ਦੇਣ ਜੋਗਾ ਹੈ। ਉਹ ਗੁਰੂ ਸਾਹਿਬ ਦੇ ਕਹੇ ਅਨੁਸਾਰ ਚਰਨਾਂ ਦੇ ਇੱਕ ਫੋੜਾ ਹੋਇਆ ਸੀ। ਕੁਝ ਮਨਮਤੀ ਇਹ ਨਾ ਉਹ ਕਹਿੰਦੇ ਆ ਬਾਬੇ ਸ਼੍ਰੀ ਚੰਦ ਨੇ ਸਲਾਮ ਦਿੱਤਾ ਸੀ ਤਾਂ ਉੱਥੇ ਹੋਰ ਹੀ ਰੋਗ ਲੱਗਾ ਸੀ। ਉਹ ਨਿੰਦਕ ਐਸਾ ਵੀ ਕਹਿੰਦੇ ਹਨ ਜਿਹੜੀ ਉਹਨਾਂ ਦੀ ਬੋਲੀ ਹੈ, ਮਹਾਰਾਜ ਕਰੇ ਵੀ ਉਹਨਾਂ ਦੇ ਸਰੀਰ 'ਤੇ ਲੱਗ ਜਾਵੇ ਜਿਹੜੇ ਗੁਰੂ ਪਾਤਸ਼ਾਹ ਬਾਰੇ ਇੱਦਾਂ ਦਾ ਸ਼ਬਦ ਵਰਤਦੇ ਨੇ। ਇਹ ਤਾਂ ਗੁਰੂ ਸਾਹਿਬ ਦੀ ਮੌਤ ਸੀ। ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹਨੂੰ ਮੱਛਾ ਟੇਕਿਆ ਇਹ ਦੁੱਖ ਦੇਣ ਜੋਗਾ ਇਹ ਕਹਿਣ ਦੇ ਨਾਲ ਉਹ ਬਚਨ ਤੇ ਫਿਰ ਪੂਰਾ ਹੋਣਾ ਸੀ। ਚਰਨਾਂ ਦੇ ਉੱਤੇ ਇੱਕ ਫੋੜਾ ਹੋ ਗਿਆ ਤੇ ਉਸ ਜ਼ਖਮ ਦੀ ਵੀ ਸੇਵਾ ਗੁਰੂ ਅਮਰਦਾਸ ਸਾਹਿਬ ਜੀ ਰਾਤ ਨੂੰ ਕਰਦੇ ਹਨ। ਇਹ ਭਾਵਨਾ ਰੱਖ ਕੇ ਵੀ ਗੁਰੂ ਸਾਹਿਬ ਨੂੰ ਦਰਦ ਹੁੰਦੀ ਹੋਏਗੀ, ਜਦੋਂ ਕਿ ਮਹਾਰਾਜ ਦਰਦ ਤੋਂ ਨਿਰਲੇਪ ਦੂਜਿਆਂ ਦੇ ਦੁੱਖ ਕੱਢਣ ਆ ਰਹੇ ਨੇ। ਇਹ ਤਾਂ ਇੱਕ ਉਹਨਾਂ ਦੇ ਅੰਦਰ ਦੀ ਐਸੀ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਭਾਵਨਾ ਸੀ ਤਾਂ ਇਹ ਜ਼ਖਮ ਰੱਖਿਆ। ਪਰ ਫਿਰ ਵੀ ਗੁਰੂ ਅਮਰਦਾਸ ਸਾਹਿਬ ਇਹ ਸੋਚ ਕੇ ਵੀ ਸੇਵਾ ਕਰਦੇ ਨੇ ਜ਼ਖਮ ਦੇ ਵੀ ਸੁੱਖ ਦੇ ਨਾਲ ਮਹਾਰਾਜ ਬਰਾਜ ਜਾਣ। ਹਿਰਦੇ ਚ ਵਿਚਾਰਦੇ ਹੈ ਵੀ ਮੇਰੇ ਮਾਲਕ ਨੂੰ ਕਿਤੇ ਜ਼ਖਮ ਦਾ ਦੁੱਖ ਨਾ ਹੁੰਦਾ ਹੋਵੇ। ਇਹਦੇ ਆਦਿਕ ਸਾਰੀ ਸੇਵਾ ਜਿਹੜੀ ਹੈ ਉਹਦੀ ਜ਼ਿੰਮੇਵਾਰੀ ਚੁੱਕ ਲਈ ਗੁਰੂ ਅਮਰਦਾਸ ਸਾਹਿਬ ਜੀ ਨੇ। ਇਸ਼ਨਾਨ ਵੀ ਕਰਾਉਣਾ ਹੈ। ਗੁਰੂ ਅਮਰਦਾਸ ਸਾਹਿਬ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਵਸਤਰ ਧੋਣੇ ਹੈ, ਬਰਤਨ ਮਾਂਜਣੇ ਹੈ, ਲੰਗਰ ਲਈ ਜਲ ਲਿਆਉਣਾ ਹੈ, ਬਾਲਣ ਲਿਆਉਣਾ ਹੈ, ਬਾਲਣ ਲੋਹ ਲੰਗਰ ਦੇ ਵਿੱਚ ਬਾਲਣਾ ਵੀ ਹੈ, ਲੰਗਰ ਛਕ ਕੇ ਫਿਰ ਬਾਣੀ ਪੜ੍ਹਨੀ, ਸੇਵਾ ਕਰੀ ਜਾਣੀ ਹੈ। ਇਹ ਸਾਹਿਬਾਂ ਨੇ ਨੇਮ ਹੀ ਬਣਾ ਲਿਆ। ਇਹ ਤਾਂ ਸੇਵਾ ਕਰਦੇ ਆ ਫਿਰ 4 ਸਾਲ ਬਤੀਤ ਹੋ ਗਏ। ਚੌਥਾ ਸਾਲ ਪੂਰਾ ਆਇਆ ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਚੌਥਾ ਸਰੂਪਾ ਉਹ ਰੁਮਾਲ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਤੀਸਰੇ ਪਾਤਸ਼ਾਹ ਨੂੰ ਬਖਸ਼ ਦਿੱਤਾ। ਉਹ ਵੀ ਲੈ ਕੇ ਤੇ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਸਿਰ ਤੇ ਧਾਰ ਲਿਆ, ਭਾਵ ਸਿਰ ਦੇ ਉੱਤੇ ਲਪੇਟ ਲਿਆ। ਪੰਜ ਸਾਲ ਹੋ ਗਏ ਤੇ ਫਿਰ ਪੰਜਵਾਂ ਸਰੂਪਾ ਮਹਾਰਾਜ ਜੀ ਨੇ ਦਿੱਤਾ। ਛੇਵੇਂ ਸਾਲ ਦੇ ਵਿੱਚ ਛੇਵਾਂ ਸਰੂਪਾ ਮਿਲਿਆ। ਜਿਉਂ ਜਿਉਂ ਮਿਲਦਾ ਏ ਤੇ ਉਹ ਸੀਸ ਤੇ ਲਪੇਟੀ ਜਾਂਦੇ ਹਨ। ਕਹਿੰਦੇ ਸੱਤਵਾਂ ਸਾਲ ਹੋ ਗਿਆ ਤੇ ਸੱਤਵੇਂ ਸਾਲ ਦੇ ਵਿੱਚ ਮਹਾਰਾਜ ਸਾਹਿਬ ਜੀ ਦੀ ਸੇਵਾ ਕਰਦਿਆਂ ਹੋਇਆ ਭਇਓ ਕਸ਼ਕ ਪ੍ਰਕਾਸ਼ ਹਿਰਦੇ ਮੈਂ ਜਿਮ ਅਰਣੋਦੈ ਹੋਤ ਨਵੀਨ। ਤੇ ਕਹਿੰਦੇ ਸੱਤਵੇਂ ਸਾਲ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪ੍ਰਕਾਸ਼ ਹੋ ਗਿਆ ਜੇ ਸੂਰਜ ਹੈ ਜਦੋਂ ਚੜ੍ਹਦਾ ਏ ਤੇ ਹਨੇਰਾ ਦੂਰ ਹੋ ਕੇ ਤੇ ਲਾਲੀ ਜੀ ਆਉਂਦੀ ਹੈ ਨਾ। ਇਹਦਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੱਤਵੇਂ ਸਾਲ ਦੇ ਸ਼ਕਤੀਆਂ ਆ ਗਈਆਂ। ਕਰਾਮਾਤ ਆ ਗਏ ਸ਼ਕਤੀਆਂ ਤਾਕਤ ਗੁਰੂ ਅਮਰਦਾਸ ਮਹਾਰਾਜ ਦੇ ਸਰੀਰ ਦੇ ਵਿੱਚ ਸੇਵਾ ਕਰਕੇ ਵਰਤਣ ਲੱਗ ਪਏ। ਜੋ ਮਨ ਦੇ ਵਿੱਚ ਸੋਚਦੇ ਹੀ ਹੈ ਨਾ ਉਹੀ ਕਹਿੰਦੇ ਵੀ ਰਿਧੀ ਸਿਧੀ ਫੁਰਨ ਲੱਗ ਪਏ। ਮੁੱਖੋਂ ਦੇ ਵਚਨ ਅਜੇ ਕਰਨਾ ਬੜੀ ਦੂਰ ਦੀ ਗੱਲ ਹੈ, ਮਨ ਵਿੱਚ ਜੋ ਖਿਆਲ ਹੀ ਆਉਂਦਾ ਹੈ ਉਹੀ ਵਚਨ ਉਸੇ ਦੇ ਪੂਰਾ ਹੋ ਜਾਂਦਾ ਹੈ। ਇੱਕ ਦਿਨ ਸ਼੍ਰੀ ਅੰਗਦ ਜੀ ਸੋਏ। ਇੱਕ ਦਿਨ ਦੀ ਗੱਲ ਹੈ ਵੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਬਿਰਾਜਮਾਨ ਹੋਏ ਸਨ। ਬੀਤਿਓ ਇੱਕ ਜਾਮ ਜਬ, ਕਹਿੰਦੇ ਬੈਠਿਆਂ ਬੈਠਿਆਂ ਨਾ ਇੱਕ ਪਹਿਰ ਰਾਤ ਜਦੋਂ ਲੰਘ ਗਈ, ਸੁੱਤੇ ਨੀ ਗੁਰੂ ਅਮਰਦਾਸ ਸਾਹਿਬ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਬਰਾਜ ਰਹੇ ਨੇ ਤੇ ਇੱਕ ਪਹਿਰ ਰਾਤ ਲੰਘ ਗਏ। ਤੇ ਗੁਰੂ ਅਮਰਦਾਸ ਜੀ ਨੇ ਆਪਣੇ ਹਿਰਦੇ ਦੇ ਜੋ ਉਸ ਵੇਲੇ ਵਿਚਾਰ ਕੀਤੇ, ਗੁਰੂ ਅੰਗਦ ਦੇਵ ਪਾਤਸ਼ਾਹ ਦੀ ਸੇਵਾ ਕਰਕੇ ਜਿਹੜੀ ਮੈਨੂੰ ਸ਼ਕਤੀ ਮਿਲੀ ਹੈ ਇਹ ਮੇਰੀਆਂ ਸ਼ਕਤੀਆਂ ਕਿਸ ਕੰਮ ਆਉਣੀਆਂ ਹਨ। ਸਰੀਰ ਤੇ ਜੇ ਦੁੱਖ ਪਾਏ, ਆ ਗੁਰੂ ਅੰਗਦ ਦੇਵ ਮਹਾਰਾਜ ਦੇ ਸਰੀਰ ਦੇ ਚਰਨਾਂ ਦੇ ਉੱਤੇ ਇਸੇ ਤਰ੍ਹਾਂ ਫੋੜਾ ਬਣਿਆ ਰਹਿਣਾ ਏ ਤੇ ਫਿਰ ਮੇਰੀ ਸ਼ਕਤੀ ਕਿਸ ਕੰਮ ਹੈ। ਇਸ ਤਰ੍ਹਾਂ ਦੀ ਭਾਵਨਾ ਆਈ ਵੀ ਇਹ ਜਿਵੇਂ ਜ਼ਖਮ ਸੁੱਕ ਜਾਵੇ ਏਦਾਂ ਦੀ ਮੈਂ ਸ਼ਕਤੀ ਵਰਤਾ, ਕਿਉਂਕਿ ਗੁਰੂ ਅਮਰਦਾਸ ਸਾਹਿਬ ਜੀ ਨੂੰ ਇਹ ਮਹਿਸੂਸ ਹੁੰਦਾ ਸੀ ਵੀ ਹੋ ਸਕਦਾ ਵੀ ਇਹਦੇ ਨਾਲ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਕੋਈ ਦੁੱਖ ਹੋਵੇ।
पर गुरु अमरदास अंगद देव पातशाह दे शरीर के दुखों तो उपर उठे सन, पर सेवक की अपने गुरु प्रति ऐसी भावना है विचार के भी महाराज का जख्म दूर कर दिए, जिहड़ी शक्ति मिली तीसरे पातशाह नूं उहदे नाल चरणा दे उत्ते चरणा दे अंगूठे दे उत्ते फोड़ा भरिया सी उह रोग दूर कर दिता। खुश भी बड़े हुए भी मेरी शक्ति जिहड़ी आ उह गुरु दी सेवा दे काम आई है। कहिंदे धन गुरु अंगद देव महाराज साहिब जी ने उदों ही अख खुल गए, हजे रात का ही समा है, जो जागे गुरु अंगद देव पातशाह ने अपने चरण के अंगूठे वाल वेख्या, चरण के अंगूठे आप ही साहबां ने जख्म रखिया सी भी वह उसे नहीं है, अंगूठा बिलकुल एन तंदुरुस्त होया है। इदा जो महाराज ने वेख्या भी यह साडे चरणा दे जिहड़ा जख्म सी जिहड़ा फोड़ा सी इह किवें साफ हो गया, विचार कीती भी इह सेवक भी कोल बैठा है, चरण दा अंगूठा जिहड़ा है इह तों फोड़ा किवें कहिंदे साफ हो गया, क्योंकि एक पैर पहला तां हाला इह अंगूठे दे उत्ते इसे तरह ही फोड़ा सी साडे, थोड़ी जी कोई शक्ति प्राप्त हुई है ते शक्ति इन्हां जरी नहीं लगदा, जान के गुरु अंगद देव पातशाह गुरु अमरदास साहिब जी नूं कहिंदे हे पुरखा आ तूं की कीता है, जरा जिनी किनका मात्र तेन शक्ति अजे प्राप्त हुई है पर तेरे को जरी ना गई, तेरे को अपनी ताकत का बल सहारिया क्यों ना गया, तेन की लगता सी भी असि यह जख्म ठीक नहीं कर सकते, जे हजारा रोगियों ने रोग दूर करते हैं भी यह फोड़ा नहीं सी साडा ठीक हो सकता, ये तो असि आप ही तिना लोगों के जो मालक गुरु नानक देव महाराज साहब जी हैं, गुरु नानक देव महाराज ने मेरे शरीर नूं अपना शीश नवाया, तिना लोगों के मालक गुरु नानक देव पातशाह ने मेरे शरीर नूं नमस्कार कीती, जो इसे करके असीं जानते हैं भी यह साडा शरीर सदा ही कष्ट दे योग है, भी जे शरीर अगे गुरु नानक देव महाराज झुके ऐदा नहीं सी होना चाहीदा, तूं इह साडे चरणां दे जिहड़ा जख्म सी इह क्यों दूर कीता है, इह दूर नहीं सी करना, जो मर्जी कुछ हो जाए वेखो जे बोले ही नहीं कदी महाराज साहिब भावे लागे बैठे रहिंदे सन, पर जदों ये जख्म ठीक होया उदों गुरु अमरदास साहिब जी नूं उपदेश दिता है नसीहत दिती है भी दुनिया जिथे जो मर्जी हो जाए कभी अपनी ताकत अपनी शक्ति नहीं विखाउणी, क्योंकि संत होंदे है अपने हिरदे दे विच सदा अजर नूं जरन वाले होंदे हन उही महात्मा ने, महागंभीर सुधीर विशाल जिहड़े महापुरख होंदे ने हिरदे करके बड़े गंभीर ते विशाल धीरज वाले होंदे, एडे छेती डोलदे थोड़ा जिहा ताकतां शक्तियां नहीं विखाउण लग पैंदे, सिर तिकर देना पवे ते जिहड़े रब दे संत है ओह देर नहीं लाउंदे सिर भी दे दिंदे हन, अजमत नै दिखाए किस काल पर किसे भी समय शक्ति नहीं विखाउंदे ताकत नहीं विखाउंदे अपनी,
ऐसे करहे बदत नित जावहे, क्योंकि ऐसे करहे बदत नित जावहे, जेड़ा एदा अपने अंदर शक्तियां जर के रखदा नहीं ना मुकांदा। गुरु अंगद देव पातशाह जी कहते हैं जे तुहाडे च किणका की शक्ति आई है जे जर के रखोगे तो शक्तियां वधदियां जाणगियां, क्योंकि जिहड़े संत हुंदे आ उह किसे नूं अपनी शक्ति जणाउंदे नहीं है, विखाउंदे नहीं है, तो हमेशा ही कहिंदे भी ਉਹ ਕਿਸੇ ਨੂੰ ਜਣਾਇਆ ਪੱਲੇ ਨਹੀਂ ਰਹਿੰਦੀ। ਜਦੋਂ ਕਿਸੇ ਨੂੰ ਵਿਖਾਉਣ ਲੱਗ ਪਈਏ ਨਾ ਫਿਰ ਇੱਕ ਨਾਟਕ ਹੋ ਜਾਂਦਾ ਹੈ ਅਤੇ ਅੰਦਰ ਦੀਆਂ ਸ਼ਕਤੀਆਂ ਆਤਮਕ ਆਨੰਦ ਖਤਮ ਹੋ ਜਾਂਦਾ ਹੈ। ਇਸ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਪੁਰਖਾ ਇਹ ਸਾਡੀ ਸਿੱਖਿਆ ਜਿਹੜੀ ਹੈ ਇਹਨੂੰ ਦ੍ਰਿੜ ਕਰਕੇ ਹਿਰਦੇ ਦੇ ਵਿੱਚ ਧਾਰਨ ਕਰ ਲੈ, ਕਦੀ ਅੱਜ ਤੋਂ ਬਾਅਦ ਭੁਲਾਈ ਨਾ ਸਾਡਾ ਵਚਨ, ਪ੍ਰਭੂ ਕੇ ਪਾਲ ਤੇ ਸਦਾ ਪ੍ਰਭੂ ਜੋ ਕਿਰਪਾਲੂ ਹੈ ਉਹਨੂੰ ਚੇਤੇ ਕਰਦੇ ਰਹੋ, ਰੱਬ ਦਾ ਨਾਮ ਜਪੋ। ਸ੍ਰੀ ਅਮਰ ਜੋਰ ਕਰ ਠਾਂਡੇ, ਗੁਰੂ ਅੰਗਦ ਦੇਵ ਪਾਤਸ਼ਾਹ ਨੇ ਜਦੋਂ ਏਦਾਂ ਮਨਾ ਕੀਤਾ ਨਾ ਵੀ ਸ਼ਕਤੀ ਨਹੀਂ ਵਿਖਾਉਣੀ, ਤਾਂ ਗੁਰੂ ਅਮਰਦਾਸ ਸਾਹਿਬ ਜੀ ਦੋਵੇਂ ਹੱਥ ਜੋੜ ਕੇ ਖੜੋ ਗਏ। ਸ਼ਿਵੋ ਗੁਰੂ ਮੈਂ ਮਨ ਮਤ ਕੀ ਦੇ, ਗੁਰੂ ਅੰਗਦ ਦੇਵ ਮਹਾਰਾਜ ਜੀ ਮੈਨੂੰ ਬਖਸ਼ ਲਓ, ਮੈਂ ਆਪਣੀ ਮਨ ਦੀ ਮਤ ਵਰਤ ਲਈ ਹੈ। ਮੈਂ ਸੋਚਿਆ ਵੀ ਮਹਾਰਾਜ ਨੂੰ ਇਹ ਦਰਦ ਹੁੰਦਾ ਹੋਏਗਾ, ਦੁੱਖ ਹੁੰਦਾ ਹੋਏਗਾ, ਤੇ ਮੈਂ ਮਨਮਤ ਜੀ ਵਰਤ ਕੇ ਦੂਰ ਕਰਤਾ। ਨਹੀਂ ਰਜਾਏ ਆਪ ਕੀ ਵਰਤੇ, ਮਹਾਰਾਜ ਤੁਹਾਡੀ ਰਜਾ ਦੇ ਵਿੱਚ ਨਹੀਂ ਮੈਂ ਵਰਤਿਆ, ਤੁਹਾਡੀ ਆਗਿਆ ਨਹੀਂ ਲਈ। ਅਬ ਮੈਂ ਕਰੂੰ ਸੀਖ ਜਿਮ ਦੀਨ, ਪਰ ਅੱਗੇ ਵਾਸਤੇ ਮਹਾਰਾਜ ਜੀ ਮੈਂ ਹੁਣ ਉਸੇ ਤਰ੍ਹਾਂ ਕਰਾਂਗਾ ਜਿਵੇਂ ਤੁਸੀਂ ਸਿੱਖਿਆ ਦਿੱਤੀ ਹੈ, ਤੁਹਾਡਾ ਕਿਹਾ ਹੋਇਆ ਵਚਨ ਨਹੀਂ ਮੋੜਾਂਗਾ। ਵੱਡੋ ਬਖਸ਼ਿੰਦੇ ਆਪ ਕੋ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਬਿਰਧ ਸੁਭਾਅ ਬੜਾ ਹੀ ਬਖਸ਼ਿੰਦਾ ਹੈ। ਸਾਗਰ ਜਿਮ ਗੰਭੀਰ ਪਰਵੇਰ, ਜੇ ਸਮੁੰਦਰ ਡੂੰਘਾ ਹੁੰਦਾ ਹੈ ਸਮੁੰਦਰ ਤੋਂ ਵੀ ਗੈਰ ਗੰਭੀਰ ਹੈ ਹੇਲਾ, ਤੇ ਬੜੇ ਆਪ ਮਹਾਰਾਜ ਸਿਆਣੇ ਹੋ, ਬ੍ਰਹਮ ਗਿਆਨੀ ਹੋ। ਧੀਰ ਤਰਾਸੀ ਧਰਤ ਸਦਾ ਤੁਮ, ਪਾਤਸ਼ਾਹ ਧਰਤੀ ਵਰਗੀ ਸਦਾ ਧੀਰਜ ਧਾਰਦੇ ਹੋ, ਧਰਤੀ ਨੂੰ ਵੀ ਧੀਰਜ ਕਰਨੀ ਤੁਸੀਂ ਹੀ ਸਿਖਾਈ ਹੈ। ਹਮ ਕਿਆ ਜਾਣੇ ਜੀਵ ਮਲੀਨ, ਪਰ ਸਾਡੇ ਵਰਗੇ ਮਲੀਨ ਜੀਵ ਕੀ ਜਾਣ ਸਕਦੇ ਹੈ ਵੀ ਤੁਹਾਡੇ ਵਿੱਚ ਕਿੰਨੀ ਤਾਕਤ ਹੈ, ਅਸੀਂ ਫੇਰ ਵੀ ਭੁੱਲ ਗਏ ਹਾਂ। ਸੁਣਤ ਪ੍ਰਸੰਨ ਹੋਏ, ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਨਾ ਵੀ ਸਤਿਗੁਰੂ ਮੈਂ ਭੁੱਲ ਗਿਆ ਪਰ ਗਾਹ ਨਹੀਂ ਭੁੱਲਾਂਗਾ, ਬਖਸ਼ ਲਓ, ਬੇਨਤੀ ਸੁਣ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਬਹੁਤ ਪ੍ਰਸੰਨ ਹੋਏ। ਬਖਸ਼ੇ ਕਰੋ ਨਾ ਐਸੇ ਫੇਰ, ਮਹਾਰਾਜ ਨੇ ਬਖਸ਼ ਦਿੱਤਾ, ਕਹਿੰਦੇ ਠੀਕ ਹੈ ਪੁਰਖਾ, ਪਰ ਧਿਆਨ ਰੱਖੀ ਅੱਗੇ ਤੋਂ ਫੇਰ ਏਦਾਂ ਆਪਣੀ ਸ਼ਕਤੀ ਨਾ ਵਿਖਾਵੇਂ। ਸਰੀਰ ਪੁਣ ਤਥਾ ਬਣਾਇਓ, ਮੋਜ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ, ਆਪਣਾ ਸਰੀਰ ਫੇਰ ਪਹਿਲਾਂ ਦੀ ਤਰ੍ਹਾਂ ਬਣਾ ਲਿਆ, ਭਾਵ ਚਰਨ ਦੇ ਉੱਤੇ ਮਹਾਰਾਜ ਦੇ ਫੇਰ ਉਸੇ ਤਰ੍ਹਾਂ ਜ਼ਖਮ ਹੋ ਆਇਆ। ਜ਼ਖਮ ਭਰ ਵੀ ਜਾਂਦਾ ਹੈ ਤੇ ਉਹਦੇ ਵਿੱਚ ਉਹ ਪਾਕ ਵੀ ਵਗਦੀ, ਫੇਰ ਵੀ ਮਹਾਰਾਜ ਪਰਵਾਹ ਨਹੀਂ ਕਰਦੇ। ਸੰਤੋਖ ਸਿੰਘ ਜੀ ਕਹਿੰਦੇ ਗੁਰੂ ਅੰਗਦ ਦੇਵ ਮਹਾਰਾਜ ਦੀ ਕਥਾ ਅਕਾਚੀ ਵੇਖਣ ਵਿੱਚ ਆਉਂਦੀ ਹੈ ਵੀ ਵੇਖੋ ਕੈਸੇ ਹਨ, ਵੀ ਸਭ ਕੁਝ ਕਰਨ ਦੇ ਸਮਰੱਥ ਹੈ, ਜੇ ਜ਼ਖਮ ਠੀਕ ਵੀ ਹੋ ਗਿਆ ਫੇਰ ਮਹਾਰਾਜ ਨੇ ਉਸੇ ਤਰ੍ਹਾਂ ਰੱਖ ਲਿਆ। ਕਹਿੰਦੇ ਇਹਨੂੰ ਮੱਥਾ ਗੁਰੂ ਨਾਨਕ ਸਾਹਿਬ ਨੇ ਟੇਕਿਆ ਤੇ ਇਹ ਸਰੀਰ ਦੁੱਖ ਦੇਣ ਯੋਗ ਹੈ। ਇਸ ਮੈਂ ਸਮਰੱਥ ਜਾਣ ਸਕੇ ਕੋ, ਇਹਨੇ ਏਡਾ ਕਿਹੜਾ ਕੋਈ ਤਾਕਤ ਵਾਲਾ ਹੈ ਜਿਹੜਾ ਗੁਰੂ ਅੰਗਦ ਸਾਹਿਬ ਬਾਰੇ ਜਾਣ ਸਕੇ। ਹੋਰ ਨਾਲ ਬਿਸਮਤ ਸਮਤ ਬੜੇਰ, ਗੁਰੂ ਅੰਗਦ ਦੇਵ ਮਹਾਰਾਜ ਦੇ ਐਸੇ ਕੌਤਕ ਵੇਖ ਕੇ ਵੱਡੀ ਵੱਡੀ ਅਕਲ ਵਾਲੇ ਦੇਵਤੇ ਵੀ ਹੈਰਾਨ ਹੁੰਦੇ ਹਨ। ਪਰ ਕਿ ਇਕਾਦਸ਼ ਸੇਵਾ ਕੀਤੀ, ਇਹਦਾ 11 ਸਾਲ ਲੰਘ ਗਏ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸੇਵਾ ਕਰਦੇ ਆ। ਆਪਣੇ ਸ਼ੀਸ਼ ਦੇ ਉੱਤੇ ਹੀ ਬੰਨ ਲਏ ਹਨ, ਤੇ ਨਾਲ ਇੱਕ ਰੱਸੀ ਦੇ ਨਾਲ ਦ੍ਰਿੜਤਾ ਕੀਤੀ ਹੈ ਵੀ ਕਿਤੇ ਸਿਰ ਤੋਂ ਲੱਛਣ ਨਾ ਸੇਵਾ ਕਰਦੇ ਹਾਂ। ਜੇ ਵੱਡਾ ਦਮਾਲਾ ਨਹੀਂ ਹੁੰਦਾ ਨਿਹੰਗ ਸਿੰਘਾਂ ਦਾ ਏਦਾਂ ਵੱਡਾ ਦਮਾਲੇ ਦੀ ਤਰ੍ਹਾਂ, ਗੁਰੂ ਅਮਰਦਾਸ ਸਾਹਿਬ ਜੀ ਨੇ ਮਾਨੋ ਵੀ ਦਮਾਲੇ ਦੀ ਮਰਿਆਦਾ ਹੀ ਤੀਸਰੇ ਪਾਤਸ਼ਾਹ ਨੇ ਤੋਰੀ ਹੋਵੇ, 11
महाराज साहब जी ने डेढ़ डेढ़ गज के साथ संगत जी सरूपे बने है, तो डेढ़ गज दस दे गुणा करिए तो 15 गज बन जाता है। वड्डे वड्डे दमाले जिवें महाकाल फरलियां वाले सिंह बनते हैं, ये आप महाराज के इतिहास चो अनुभव लै सकते हैं भी मानो दमाले की मर्यादा तोरी गुरु अमरदास साहब तीसरे पातशाह ना हो तीसरे सतगुरां दे शीश ते सजे हुए सरूप इदां लगदे जिवें बड़ा वड्डा मुकट होवे पातशाहे। दिन प्रत भीगै नीर महान, दिन प्रत सेवा करदे है ते जाते नाल भेज भी जांदे हन। पपील का बासा कीन, पर फिर भी महाराज साहिब जी परवाह नहीं करदे, सेवा करदे आ। अपर जीव उपजे तिस थान, ते चित दे च हमेशा महाराज जी सेवा भावना बनी रहिंदी है। कंघा करन तो बाद धरती दे नहीं करी रखे उन्होंने, जो केस सुधारदे ने तीसरे पातशाह दे तां भी उच्चे थां ते सत्कार दे नाल रखदे ऐ ते फिर शीश ते सजा लैंदे ने ते सारा दिन इदां ही बन्नी रखदे हन। करत रहत दिन प्रत दृढ़ तिन को, दिना प्रत दिन दृढ़ करदे रहिंदे ऐ, घुट घुट के बन्दे हन। रैन दिवस मन मैं प्रेम प्रवीण, रात दिन मन दे विच प्रवीण गुरु अमरदास साहिब जी दे मन विच बहुत ही प्यार है। अपर वासना रही न को, होर किसे तरह दी कोई वासना कोई मन का ख्याल कोई शरीर की खास रह नहीं गए। बस लीन होके स्मृति करके गुरु अंगद देव पातशाह जी दे चरण कमलों की सेवा करते ने, सिमरन करते हैं, जपजी साहब के 84 पाठ पूर्ण करते हैं। कभी भी महाराज किसी नाल कुछ इधर उधर दियां गल्लां कहना सुननियां करते नहीं है, क्योंकि हर वेले बाणी पढ़ते हैं। एक सेवा दे विच ही भिजे रहिंदे, तत्पर रहिंदे ने, भिजे हुए अंदरों भी सेवा ही करनी है ते बाणी पढ़नी है। सेवा करदे आ करदे आ जदों 11 वरे पूरे हो गए ते 12वां साल चल पिया। जीरन चीर शरीर सुशाद, बस्तर मस्ताने रखे ने भी बहुते कोई नवे कोई चमकीले भड़कीले बस्तर नहीं पाउंदे, गुरु अमरदास महाराज बस्तर ढकण जोगा बस्तर पहनते हैं। महाराज जी के चरणों के फट के ब्याईया पाड़ गिया ने अड्डिया के विच, हाथ भी महाराज जी के फट कर भी जेड़े हैं ये भी फुट गए हैं, ते खान पान दे वास्ते कोई बहुता चंगा चोगा नहीं चाहते, कोई स्वाद नहीं रसना दा लाया। चरणा दियां ब्याईयां फटियां ने, जल दे सेवा करदिया करदिया भिज के हाथ भी उस तरह फुट गए। सुन शब्द सुनाद, कदी कदी कहिंदे बैठदे आ चौंकड़ा मार के ते ओह वी शब्द दी आवाज ही सुनदे ने, शब्द दी आवाज दे विच ही ध्यान लाउंदे हन। बड़े बिस्माद बड़े अचरज होंदे ने, बाबा बुढ़ा साहिब जी अर्गे भाई पारो जुलका भाई जीवा जी आदिक जेड़े सिख हन भाई जोध आदिक गुरु अमरदास जी की सेवा वेख के बड़े हैरान होते हैं। धन है गुरसिख शरीर अलप इन, सिख आपस में भजन करते हैं भी वेखो गुरु अमरदास साहब जी का जोड़ा शरीर है ना, मधुरो डील शरीर अलप इन, इन्हों डील डोर है शरीर भी मधुरा जहा है तो कारा जहा है भी कोई बहुता शरीर भारा नहीं सी महाराज का, तो दरम्याना जहा कद सी ਅਤੇ ਸਰੀਰ ਵੀ ਮਹਾਰਾਜ ਸਾਹਿਬ ਜੀ ਦਾ ਪਤਲਾ ਸੀ ਹੌਲਾ ਸੀ। ਮਾਹਰ ਬ੍ਰਿਧ ਬਲ ਨਹਿ ਜਿਨ ਮਾਹੇ, ਦੇਖੋ ਇੱਕ ਤਾਂ ਸਰੀਰ ਇਹਨਾਂ ਦਾ ਮਧਰਾ ਹੈ ਫਿਰ ਪਤਲਾ ਏ ਤੇ ਫਿਰ ਉਮਰ ਕਰਕੇ ਬਿਰਧ ਹੋ ਗਏ ਹੈ, ਸਰੀਰ 'ਚ ਬਲ ਵੀ ਬਹੁਤਾ ਨਹੀਂ ਰਹਿ ਗਿਆ। ਸਵੇਤ
ਭਜਨ ਕਰਦੇ ਆ ਵੀ ਇਹਨਾਂ ਸਰੀਰ ਦੇ ਉੱਤੇ ਤੰਗੀ ਝੱਲ ਕੇ ਵੀ ਸੇਵਾ ਸਾਰਿਆਂ ਤੋਂ ਵੱਧ ਕਰਦੇ ਆ ਵੀ ਚੰਗੇ ਚੰਗੇ ਨੌਜਵਾਨ ਸਿੱਖ ਵੀ ਇੱਥੇ ਹੈ ਨਾ ਚੰਗੇ ਬਲ ਵਾਲੇ ਵੀ ਹੈ ਉੱਚੇ ਲੰਮੇ ਕੱਦ ਵਾਲੇ ਵੀ ਹੈ ਨਾ ਪਰ ਸੇਵਾ ਸਾਰਿਆਂ ਤੋਂ ਜ਼ਿਆਦੀ ਇਹ ਗੁਰੂ ਅਮਰਦਾਸ ਸਾਹਿਬ ਜੀ ਹੀ ਕਰਦੇ ਹਨ ਸਦਾ ਹੀ ਮਹਾਰਾਜ ਸਾਹਿਬ ਜੀ ਦੇ ਚਰਨਾਂ ਨੂੰ ਸਨਮੁਖ ਰੱਖਦੇ ਹਨ ਸੌਣ ਜੀ ਦੇ ਚਿੱਤ ਦੇ ਚਾਹ ਹੀ ਨਹੀਂ ਹੈ ਸੌਣ ਦਾ ਸੁੱਖ ਮਾਣਦੇ ਹੀ ਨਹੀਂ ਹਨ ਜਾਮ ਸਵਾ ਪਹਿਰ ਰਾਤ ਰਹਿੰਦੀ ਤੋਂ ਇਸ਼ਨਾਨ ਕਰਨਾ ਹੁੰਦਾ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਉਹ ਤੋਂ ਪਹਿਲਾਂ ਹੀ ਜਾ ਕੇ ਬਿਆਸ ਦਰਿਆ ਵਿੱਚੋਂ ਜਲ ਲੈ ਆਉਂਦੇ ਹਨ ਬੜੇ ਪ੍ਰੇਮ ਤੇ ਚਾਅ ਉਤਸ਼ਾਹ ਦੇ ਨਾਲ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਉਂਦੇ ਹਨ ਇਹ ਸਿੱਖ ਆਪਸ ਵਿੱਚ ਬਚਨ ਕਰ ਰਹੇ ਨੇ ਇੱਕ ਦੂਜੇ ਨੂੰ ਕਹਿੰਦੇ ਵੇਖੋ ਭਾਈ ਗੁਰਸਿੱਖੋ ਭਾਵੇਂ ਠੰਡ ਦੀ ਰੁੱਤ ਹੋਵੇ ਨਾ ਪੋਹ ਹੋਵੇ ਮਾਘ ਹੋਵੇ ਭਾਵੇਂ ਕਹਿੰਦੇ ਵੀ ਬਹੁਤੀ ਵਰਖਾ ਪੈਂਦੀ ਹੋਵੇ ਤੇ ਜਾਂ ਕਿਤੇ ਗਰਮੀ ਦੀ ਰੁੱਤ ਹੋਵੇ ਜਿਹੜੀ ਜੇਠਾੜੇ ਦੀ ਗਰਮੀ ਹੈ ਕਹਿੰਦੇ ਪਰਵਾਹ ਨੀ ਕਰਦੇ ਨਾ ਵਰਖਾ ਦੀ ਨਾ ਠੰਡ ਦੀ ਨਾ ਗਰਮੀ ਦੀ ਇੱਕ ਸਮ ਹਮੇਸ਼ਾ ਹੀ ਸੇਵਾ ਕਰਦੇ ਰਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਮਾਨੋ ਜਿਹੜੀ ਸੇਵਾ ਹੈ ਇਹਨਾਂ ਦਾ ਬਹੁਤ ਵੱਡਾ ਤਪ ਹੈ ਬੜੀ ਘਾਲ ਘਾਲ ਰਹੇ ਨੇ ਬਹੁਤ ਗੁਰੂ ਅੰਗਦ ਸਾਹਿਬ ਦੀ ਖੁਸ਼ੀ ਲੈ ਰਹੇ ਹਨ ਜਨਮ ਕਰ ਲੈਣੇ ਉਪਾਏ ਇਹ ਹੀਲਾ ਕਰਕੇ ਉਦਮ ਕਰਕੇ ਇਹਨਾਂ ਨੇ ਆਪਣਾ ਮਨੁੱਖਾ ਜਨਮ ਧੰਨ ਕਰ ਲਿਆ ਹੈ ਬੜੇ ਚਾਅ ਉਤਸ਼ਾਹ ਦੇ ਨਾਲ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕਰਦੇ ਨੇ ਕਈ ਸਿੱਖ ਵਿੱਚੋਂ ਹੈਰਾਨ ਹੋ ਕੇ ਕਹਿੰਦੇ ਵੇਖੋ ਵੀ ਗੁਰੂ ਅਮਰਦਾਸ ਸਾਹਿਬ ਇੰਨੀ ਸੇਵਾ ਕਰਦੇ ਹੈ ਪਰ ਫੇਰ ਵੀ ਗੁਰੂ ਅੰਗਦ ਦੇਵ ਮਹਾਰਾਜ ਇਹਨਾਂ ਦਾ ਕੋਈ ਰੁੱਖ ਨਹੀਂ ਕਰਦੇ ਵੀ ਇਹਨਾਂ ਦੇ ਨਾਲ ਕੋਈ ਬਹੁਤਾ ਧਿਆਨ ਨਹੀਂ ਦਿੰਦੇ ਕੋਈ ਬਹੁਤੇ ਵਚਨ ਨਹੀਂ ਕਰਦੇ ਉਦਾਸੀਨ ਸੀ ਬਿਰਤੀ ਰਖਾਹੇ ਕਹਿੰਦੇ ਵੀ ਉਦਾਸੀਨ ਜੀ ਬਿਰਤੀ ਰੱਖਦੇ ਉਪਰਾਮ ਜਿਹੀ ਹੋਣ ਜੇ ਵੀ ਬਹੁਤਾ ਕੋਈ ਇਹਨਾਂ ਦੇ ਨਾਲ ਬੋਲਦੇ ਨਹੀਂ ਹੈ ਲੋੜ ਮੁਤਾਬਕ ਹੀ ਕੋਈ ਥੋੜਾ ਬਹੁਤ ਵਚਨ ਕਹਿੰਦੇ ਹਨ ਨਿਕਟ ਬਿਠਾਏ ਨਾ ਬੋਲਣ ਗੁੰਜੇ ਨਾ ਕਦੀ ਆਵਾਜ਼ ਮਾਰ ਕੇ ਵੇਖੋ ਵੀ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਪਣੇ ਕੋਲ ਬਿਠਾਉਂਦੇ ਹੈ ਨਾ ਕਦੀ ਕੋਈ ਸੁੱਖ ਆਨੰਦ ਪੁੱਛਦੇ ਹੈ ਵੀ ਪੁਰਖਾ ਕੋਈ ਲੋੜ ਤਾਂ ਨਹੀਂ ਪਹੁੰਚ ਹੈ ਸਾਡੇ ਮਨ ਤੋਂ ਪਰੇ ਹੈ ਗੁਰੂ ਦੀ ਗੱਤ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕੀ ਚੋਦ ਕਰ ਰਹੇ ਹੈ ਸਿੱਖ ਕਹਿੰਦੇ ਕੁਝ ਜਾਣਿਆ ਹੀ ਨਹੀਂ ਜਾਂਦਾ ਵੀ ਸਭ ਤੋਂ ਵੱਧ ਸੇਵਾ ਗੁਰੂ ਅਮਰਦਾਸ ਸਾਹਿਬ ਕਰਦੇ ਪਰ ਫੇਰ ਵੀ ਦੂਜੇ ਪਾਤਸ਼ਾਹ ਉਹਨਾਂ ਦੇ ਨਾਲ ਕੋਈ ਬਹੁਤਾ ਲਗਾ ਨਹੀਂ ਵਿਖਾਉਂਦੇ ਜਿਹੜੇ ਤਾਂ ਗੁਰੂ ਮਹਾਰਾਜ ਦੇ ਸਿੱਖ ਨੇ ਉਹ ਤੇ ਏਦਾਂ ਗੁਰੂ ਅਮਰਦਾਸ ਸਾਹਿਬ ਜੀ ਦੀਆਂ ਸਿਫਤਾਂ ਕਰਦੇ ਨੇ ਜਦੋਂ ਇਕੱਠੇ ਹੁੰਦੇ ਹੈ ਵੀ ਇਹ ਸਰੀਰ ਕਰਕੇ ਭਾਵੇਂ ਲਿਸੇ ਕਮਜ਼ੋਰ ਜਾਪਦੇ ਦਰਮਿਆਨੇ ਜੇ ਕੱਦ ਦੇ ਨੇ ਉਮਰ ਭਾਵੇਂ ਇਹਨਾਂ ਦੀ 82-83 ਵਰੇ ਹੋ ਗਈ ਹੈ ਪਰ ਸੇਵਾ ਸਭ ਤੋਂ ਵੱਧ ਭਾਵਨਾ ਨਾਲ ਕਰਦੇ ਹਨ ਗੁਰਸਿੱਖ ਤਾਂ ਪ੍ਰੇਮ ਦੇ ਨਾਲ ਏਦਾਂ ਮਹਾਰਾਜ ਦੀ ਵਡਿਆਈ ਕਰਦੇ ਪਰ ਜਿਹੜੇ ਅਪਰ ਹੋਰ ਹੀ ਜਿਹੜੇ ਮਨੁੱਖ ਹੈ ਨਾ ਹੋਰ ਵੀ ਹੁੰਦੇ ਆ ਜਿੱਥੇ ਸਿੱਖ ਹੁੰਦੇ ਆ ਸਿੱਖਾਂ ਵਿੱਚ ਕੋਈ ਹੋਰ ਵੀ ਉਹ ਜਿਹੇ ਵੀ ਬੈਠੇ ਹੁੰਦੇ ਜਿਵੇਂ ਜਦੋਂ ਸੂਰਜ ਚੜ੍ਹਦਾ ਹੈ ਨਾ ਸਾਰੇ ਖੁਸ਼ ਹੁੰਦੇ ਆ ਪਰ ਚਮ ਗਿੱਦੜ ਤੇ ਉੱਲੂ ਵੀ ਹੁੰਦੇ ਆ ਚਮ ਗਿੱਦੜ ਛੱਤ ਦੇ ਨਾਲ ਜਾਂ ਦਰਖਤਾਂ ਹੇਠਾਂ ਪੁੱਠੇ ਚੰਬੜ ਜਾਂਦੇ ਨੇ ਉੱਲੂ ਜਿਹੜਾ ਉਹ ਵੀ ਅੱਖਾਂ ਮੀਟ ਲੈਂਦਾ ਹੈ ਨਾ ਏਦਾਂ ਉੱਲੂ ਵਰਗੇ ਵੀ ਹੁੰਦੇ ਆ ਕਈ ਉਹ ਫਿਰਦੇ ਤੁਰਦੇ ਇੱਥੇ ਸਾਡੇ ਵਿੱਚ ਹੀ ਹੁੰਦੇ ਆ ਪਰ ਮਹਾਰਾਜ ਸਾਹਿਬ ਦੇ ਦਰ ਘਰ ਦੇ ਵਿੱਚ ਰਹਿੰਦੇ ਆ ਜੀ ਗੁਰੂ ਮਹਾਰਾਜ ਸਾਹਿਬ ਦੇ ਦਰਬਾਰ ਦੇ ਵਿੱਚ ਹੀ ਨੁਕਸ ਕੱਢੀ ਜਾਣੇ ਸੇਵਾ ਦੇ ਵਿੱਚ ਹੀ ਨੁਕਸ ਕੱਢੀ ਜਾਣੇ ਇੱਧਰ ਉੱਧਰ ਦੀਆਂ ਕੋਈ ਗੱਲਾਂ ਕਰੀ ਜਾਣੀਆਂ ਇੱਥੇ ਆਹ ਨਹੀਂ ਬਣਿਆ ਇੱਥੇ ਉਹ ਨਹੀਂ ਹੋਇਆ ਇਹ ਵੀ ਹੁੰਦੇ ਨੇ ਇਹ ਕਹਿੰਦੇ ਨੇ ਹੋਰ ਤਰ੍ਹਾਂ ਦੇ ਮਨੁੱਖ
ਜਿਹੜੇ ਹੋਰ ਤਰ੍ਹਾਂ ਦੇ ਹਨ ਉਹ ਮਹਾਰਾਜ ਬਾਰੇ ਕੁਝ ਹੋਰ ਹੀ ਕਹਿੰਦੇ ਹਨ। ਉਹ ਕੀ ਕਹਿੰਦੇ ਹੈ ਵੀ ਉਹ ਬਹੁਤ ਤਰ੍ਹਾਂ ਤਰ੍ਹਾਂ ਕਰਕੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਾਰੇ ਮਖੌਲ ਕਰਦੇ ਹਨ, ਟਿਚਰਾਂ ਕਰਦੇ ਹਨ, ਏਦਾਂ ਦੇ ਬੋਲ ਬੋਲਦੇ ਆ। ਕਹਿੰਦੇ ਵੀ ਆਹ ਜਿਹੜਾ ਬੜਾ ਇੱਛੇ ਰਹਿੰਦਾ ਸਾਰੀ ਦਿਹਾੜੀ, ਲੱਗਦਾ ਹੈ ਵੀ ਇਹਨੇ ਘਰਦਿਆਂ ਨੇ ਇਹਨੂੰ ਘਰੋਂ ਕੱਢਿਆ ਹੈ। ਇਹਦੇ ਕੋਲ ਕੋਈ ਦੇਖੋ ਵੀ ਧਨ ਪੈਸਾ ਵੀ ਨੀ ਹੈ, ਕੋਈ ਰੁਪਇਆ ਪੈਸਾ ਵੀ ਇਹਦੇ ਪੱਲੇ ਨੀ ਵੇਖਿਆ ਕਦੇ। ਇਹ ਜਾਣ ਕੇ ਵੀ ਚਲੋ ਵੀ ਗੁਰੂ ਅੰਗਦ ਦੇਵ ਮਹਾਰਾਜ ਦਾ ਘਰ ਨੇ ਆਸਰਾ ਦਾ ਆਸਰਾ ਹੈ। ਨਿੰਦਕ ਜੇ ਕਹਿੰਦੇ ਆ ਵੀ ਕੇਵਲ ਆਪਣੇ ਦੇਣ ਕੱਢਣ ਵਾਸਤੇ ਨਾ ਘਰਦਿਆਂ ਨੇ ਇਹਨੂੰ ਲੱਗਦਾ ਕੱਢਿਆ ਏ, ਤੇ ਇੱਥੇ ਆਸਰਾ ਮਿਲ ਜਾਂਦਾ ਵੀ ਚਲੋ ਥੋੜਾ ਬਹੁਤ ਸਹਾਰਾ ਮਿਲ ਜੂਗਾ, ਇਹ ਸੋਚ ਕੇ ਤੇ ਫੇਰ ਇਹ ਖਡੂਰ ਸਾਹਿਬ ਗੁਰੂ ਅੰਗਦ ਦੇ ਪਾਤਸ਼ਾਹ ਦੇ ਦਰਬਾਰ ਵਿੱਚ ਰਹਿੰਦਾ ਹੈ। ਏਦਾਂ ਕਹਿੰਦੇ ਕਹਿੰਦੇ ਇਹਦੇ ਗੁਰੂ ਕੇ ਲੰਗਰ ਦੇ ਵਿੱਚੋਂ ਨਾ ਟੁਕੜਾ ਖਾਣ ਵਾਸਤੇ, ਰੋਟੀਆਂ ਖਾਣ ਵਾਸਤੇ ਹੀ ਇੱਥੇ ਪਿਆ ਰਹਿੰਦਾ ਹਰ ਵੇਲੇ ਗੁਰੂ ਘਰ। ਕਿਉਂਕਿ ਇਹਦੇ ਟੱਬਰ ਟੀਰੇ ਨੀ ਲੱਗਦਾ, ਸਾਰੇ ਪਰਿਵਾਰ ਨੇ ਇਹਨੂੰ ਤਿਆਗਤਾ, ਇਹਦੇ ਇਸ ਕਰਕੇ ਨਿਰਾਸ਼ ਜਿਹਾ ਹੋ ਕੇ ਇਹਦੇ ਆਸਰਾ ਲੈਣ ਵੀ ਰੋਟੀ ਟੁੱਕ ਖਾਣਾ ਹੈ ਗੁਰੂ ਕੇ ਲੰਗਰ ਚ ਖਾਂਦਾ ਏ। ਵੀ ਇਹ ਤਾਂ ਨਛਾਵਾਂ ਹੋ ਕੇ ਨਾ ਵੀ ਇਹਦਾ ਕੋਈ ਥਾਂ ਨਾ ਜਿਵੇਂ ਹੋਵੇ, ਏਦਾਂ ਫਿਰਦਾ ਹੈ ਜੋ ਧੱਕੇ ਖਾਂਦਾ ਹੈ। ਨਿਮਾਨਾ ਮਾਨ ਨਾ ਕਾਏ, ਕਈ ਨਿੰਦਕ ਕਹਿੰਦੇ ਕਹਿੰਦੇ ਵੀ ਇਹ ਨਿਮਾਣਾ ਜਿਹਾ ਹੈ, ਵੀ ਇਹਨੂੰ ਕੋਈ ਮਾਣ ਆਦਰ ਨਹੀਂ ਦਿੰਦਾ, ਕੋਈ ਇਹਦਾ ਸਤਿਕਾਰ ਨਹੀਂ ਇਹਨਾਂ ਘਰੇ ਹੋਇਆ ਲੱਗਦਾ, ਤੇ ਨਾ ਕੋਈ ਇੱਛੇ ਦਿੰਦਾ ਏ। ਰਾਤ ਹੋਏ ਦਿਨ ਹੋਏ ਕਹਿੰਦੇ ਵੀ ਇਹਨੂੰ ਚੈਨ ਨਹੀਂ ਹੈ, ਬਸ ਇੱਧਰ ਉੱਧਰ ਹੀ ਤੁਰਿਆ ਫਿਰਦਾ, ਜਦੋਂ ਵੇਖੀਏ ਕਦੀ ਸਿਰ ਦੇ ਜਲ ਦੀ ਗਾਗਲ ਹੁੰਦੀ ਹੈ, ਕਦੀ ਬਾਲਣ ਦੀ ਪੰਡ ਹੁੰਦੀ ਹੈ, ਕਦੀ ਕੁਝ ਹੁੰਦਾ ਹੈ। ਕਰ ਨਿੰਦਾ ਰਹੇ ਹੈ ਪਰ ਨਿੰਦਾ ਰਹੇ ਚ ਵਡਿਆਈ ਮਹਾਰਾਜ ਦੀ ਆਪੇ ਬਣ ਜਾਂਦੀ ਹੈ। ਕਹਿੰਦੇ ਰਾਤ ਦਿਨ ਇੱਧਰ ਉੱਧਰ ਹੀ ਫਿਰੇ ਫਿਰਦਾ ਤੁਰਦਾ ਏ, ਤੇ ਕਦੀ ਇਹ ਚੈਨ ਦੇ ਨਾਲ ਟਿਕ ਕੇ ਬੈਠਦਾ ਨਹੀਂ। ਸਾਰਿਆਂ ਦੇ ਅੱਗੇ ਹੱਥ ਜੋੜ ਕੇ ਸੇਵਾ ਕਮਾਈ ਜਾਂਦਾ, ਜਿਹੜਾ ਕੋਈ ਕੰਮ ਦੱਸਦਾ ਹੈ ਵੀ ਆਹ ਕਰੀ ਪੁਰਖਾ ਦੇ, ਉੱਧਰ ਹੀ ਡਰਦਾ ਹੋਇਆ ਚਲਿਆ ਜਾਂਦਾ ਹੈ। ਵੀ ਬਸ ਇੱਕ ਨਾਲ ਲੰਗਰ ਦੇ ਜੋ ਭੋਜਨ ਛਕਣ ਦੇ ਵਾਸਤੇ, ਤੂੰ ਰੋਟੀਆਂ ਖਾਣ ਵਾਸਤੇ ਲੰਗਰ ਹੀ ਛਕਣ ਨੂੰ ਮਿਲਦਾ, ਇਹਨੂੰ ਮਸਾਂ ਮਸਾਂ ਹੋਰ ਕੋਈ ਪਦਾਰਥ ਕੋਈ ਵਸਤੂ ਇਹਦੇ ਹੱਥ ਨਹੀਂ ਆਉਂਦੇ। ਕਈ ਨਿੰਦਕ ਕਹਿੰਦੇ ਹੈ ਵੀ ਅਸੀਂ ਜਿਹੜਾ ਕੰਮ ਕਹਿੰਦੇ ਹੈ ਨਾ, ਇਹ ਜਿਹੜਾ ਬਜ਼ੁਰਗ ਹੈ ਕਹਿੰਦੇ ਡਰਦਾ ਹੋਇਆ ਸਾਰਿਆਂ ਦੇ ਆਖੇ ਲੱਗਦਾ, ਡਰਦਾ ਹੋਇਆ ਸਾਰਿਆਂ ਦੇ ਕੰਮ ਕਰੀ ਜਾਂਦਾ ਹੈ। ਡਰਦਾ ਕਿਉਂ ਹੈ ਵੀ ਕਿਤੇ ਜਿਹੜੇ ਸਿੱਖ ਹੈ ਮੇਰੀ ਸ਼ਿਕਾਇਤ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਨੂੰ, ਤੇ ਮੈਨੂੰ ਇੱਥੋਂ ਕਿਤੇ ਕਢਾ ਹੀ ਨਾ ਦੇਣ। ਕਹਿੰਦੇ ਇਹ ਸੋਚ ਕੇ ਲੱਗਦਾ ਵੀ ਇਹ ਡਰਦਾ ਰਹਿੰਦਾ ਏ, ਤੇ ਇਹ ਡਰਦਾ ਹੋਇਆ ਜਿਹੜਾ ਵੀ ਕੋਈ ਇਹਨੂੰ ਕੰਮ ਦੱਸੀਏ ਵੀ ਆਹ ਕਰੀ ਉਹ ਕਰੀ, ਉਹੀ ਹੱਥ ਜੋੜ ਕੇ ਭੱਜਾ ਫਿਰਦਾ ਕਰਦਾ ਹੈ। ਨਿੰਦਕ ਉਪਹਾਸ ਜੁਗਤ ਬਹੁ, ਇਹ ਤਾਂ ਜਿਹੜੇ ਨਿੰਦਕ ਨੇ ਨਾਲੇ ਨਿੰਦਾ ਕਰਦੇ ਆ, ਤੇ ਨਾਲੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਨੇੜੇ ਹੋ ਕੇ ਮਖੌਲ ਕਰਦੇ ਆ, ਟਿਚਰਾ ਕਰਦੇ ਹਨ, ਤੇ ਜਦੋਂ ਨੇੜੇ ਆਉਂਦੇ ਆ ਤੇ ਕਹਿੰਦੇ ਉਹ ਬਜ਼ੁਰਗਾ ਆਹ ਭਾਂਡਾ ਚੁੱਕ ਕੇ ਲਿਆਈ, ਹਾਂ ਬਜ਼ੁਰਗਾ ਆਹ ਵਸਤੂ ਲਿਆਈ, ਤੇ ਜਦੋਂ ਮਹਾਰਾਜ ਲੈ ਆਉਂਦੇ ਆ ਨਾ ਤੇ ਕਹਿੰਦੇ ਵੇਖਿਆ ਸਾਡੇ ਤੋਂ ਡਰਦਾ ਹੀ ਸਾਡੇ ਆਖੇ ਲੱਗਦਾ ਹੈ। ਜਿਹੜੇ ਨਿੰਦਕ ਹੈ ਨਾ ਉਹ ਸੂਰ ਦੇ ਵਾਂਗ ਗੰਦਗੀ ਖਾਣ ਦੇ ਵਾਂਗ ਨਿੰਦਾ ਦੇ ਕਰ ਰਹੇ ਹੈ, ਪਰ ਇਹ ਮੂਰਖ ਇਹ ਨਹੀਂ ਜਾਣਦੇ। ਕਹਿੰਦੇ ਜਿਹਨੂੰ ਅਸੀਂ ਅਨਾਜ ਕਹਿ ਰਹੇ ਹਾਂ ਤੇ ਦੀਨ ਦੁਨੀਆਂ ਦਾ ਪਾਤਸ਼ਾਹ, ਇਹ ਨਿਛਾਵਿਆਂ ਦਾ ਥਾਨ, ਨਿਮਾਣਿਆਂ ਦਾ ਮਾਣ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ ਹੋਵੇਗਾ, ਇਹ ਤਾਂ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉਹਨਾਂ ਦਾ ਆਸਰਾ ਹੋਵੇਗਾ, ਇਹ ਨਿੰਦਕ ਨਹੀਂ ਜਾਣਦੇ। ਮੂਰਖਾਂ ਨੂੰ ਨਹੀਂ ਪਤਾ ਵੀ ਜਿਸ ਗੁਰੂ ਅਮਰਦਾਸ ਸਾਹਿਬ ਜੀ ਦੇ ਵਰਗਾ ਕੋਈ ਹੋਰ ਸਖੀ ਦਾਤਾ ਉਧਾਰ ਨਹੀਂ ਹੈ। ਇਹ ਤਾਂ ਗੱਲ ਹੈ, ਸਿੱਖ ਵਡਿਆਈ ਕਰਦੇ ਹੈ ਤੇ ਸਿੱਖੀ ਭੇਖਦੇ, ਨਿੰਦਕ ਕੁੱਲੂ ਜਿਹੜੇ ਮਹਾਰਾਜ ਦੀ ਨਿੰਦਾ ਕਰਦੇ ਹੈ ਤੇ ਸੁਣਦੇ ਮਹਾਰਾਜ, ਦੋਵਾਂ ਦੀ ਆਵਾਜ਼ ਕੰਨਾਂ 'ਚ ਹੈ।
उन्होंने भी पै जाती है जेडे कहते जी तुम बड़े महान बड़ी सेवा करते हो तो आवाज कना उन्होंने भी पी है जेडे कहते भी तुम घरे घरों कटे हो अमरदास साहब जी का कैसा सुभा है भी अपनी वड्याई सिखा को सुन के खुश नहीं होंगे तो निंदकों को निंदा सुन के किसी भी समय कहते शोक गम नहीं करते भी ये मैनु इदा क्यों कहते हैं बस एक ही निशाना है भी सेवा करनी है गुरु अंगद देव महाराज जी जी तो वास्ते त्यार बल त्यार रहिंदे ने गुरु आराधा सर्व प्रकार ते सब तरह करके गुरु नूं आराधदे हन सेवा करके भी आराधदे ने सिमरन करके भी आराधदे हैं सेवा करदे होए हैं जपदे रहिंदे ने वाहेगुरु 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 अगम पूरना मोही मयार अंध कोप महापयान नानक पारे उतार आए प्रभ शरणागति कृपा निध दयाल एक अखर हर मन बसत नानक होत निहाल वाहिगुरु नाम जहाज है चढ़े सो तरे मार ਸ਼ਰਧਾ ਕਰ ਸੇਵ ਦੇ ਵਾਹਿਗੁਰੂ ਆਰੇ ਉਤਾਰ ਮਹਾਰ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ ਓ ਸ਼ਰਧਾ ਕਰ ਸੇਵ ਦੇ ਵਾਹਿਗੁਰੂ ਆਰੇ ਉਤਾਰ ਮਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਹਾਰ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।